चर्चा। सत श्री अकाल दोस्तों, मैं दर्शन सिंह दर्शक चर्चा प्रोग्राम लेके हाजिर हां। एक पासे लोकसभा चोणां दी तैयारियां चल रही ने, ते दूजे पासे इस समय किसान भाईचारा किसान जथेबंदियां अपने हक्कां नूं लेके पंजाब तों दिल्ली वल नूं कूच हो रही ने। जिहड़े केंद्रीय मंत्री ने उन्हां नाल उन्हां दी दो मीटिंगां हो भी चुकियां ने जिहड़ियां कि असफल रहियां ने। जिवें कि दर्शकां नूं पता ही है कि यह संघर्ष अज तों नहीं कई साल तों चल रहा है। उस समय जदों नरेंद्र मोदी दी सरकार ने तीन विवादग्रस्त कानून लैके आंदे सीगे, तां उस समय भी पंजाब दे किसानां ने पहल कीती सी ते उह दिल्ली पहुंच गए सीगे। उत्थे बहुत लंबा समा तक उन्होंने संघर्ष किया, आखिरकार केंद्र सरकार नूं कानून वापस लेने पए सीगे। हुण फिर हालात फिर बिगड़ चुके ने। उहदा कारण यही है कि सरकार ने बहुत सारिया मंगां मन्नियां भी पर हाले तक लागू नहीं हुईआं, ते इसे गल करके हुण फिर मीटिंगां हुईआं उह भी बेसिटा रहीआं। हुण किसान दिल्ली वल कूच कर रहे ने, ते रस्ते दे विच हरियाणा सरकार ने रुकावटां खड़ियां कीतियां होईआं ने, बैरीकेड लगाए हुए ने, ते किसान ट्रैक्टर लैके उन्हां बैरीकेडां नूं तोड़ रहे ने, उखाड़ रहे ने, ते उपरों खट्टर सरकार जिहड़े हैगे आ बंब सिट रही है हंझू वाले, ते इस गल करके जिहड़े हालात काफी माड़े हुंदे जा रहे ने। ते माहिर यह कह रहे ने कि जिस तरीके दे नाल एक बार फिर मोदी सरकार ने किसानां नाल टकराओ लै लिया है, तां इहदे नाल हालात विगड़ भी सकदे ने, ते नाल नाल इस दे नाल भारतीय जनता पार्टी नूं नुकसान भी पहुंच सकदा है। इस मुद्दे दे उत्ते हालात कहे जे बने ने असीं चर्चा करन जा रहे हां। चर्चा करन दे लई साडे विच मौजूद ने गुरु नानक देव यूनिवर्सिटी दे प्रोफेसर जगरीप सिंह सेखों, जिन्हां दीआं तुसीं बेबाक टिप्पणियां अक्सर ही सुणदे रहिंदे हो, पढ़दे रहिंदे हो, टीवी दे उत्ते उन्हां दी डिबेटां भी सुणदे रहिंदे हो, ते नाल साडे कोल नाल मौजूद ने बब्बी बादल जी जिहड़े कि आम आदमी पार्टी के प्रतिनिधि ने, के एस मठाड़ू जी एडवोकेट ने ते अकाली दल के नुमाइंदे ने, नरेंद्र सिंह संधू जी कांग्रेस के नुमाइंदे ने। पहला सब का स्वागत। सेखों साहब, जिहड़े हालात बने हुए ने, जिस तरीके दे नाल टकराओ चल रहा है, ते यह टकराओ किधर नूं जा सकदा है? भारतीय जनता पार्टी दे उत्ते यह भारू भी पै सकदा है? ਥੋੜ੍ਹਾ ਜਿਹਾ ਬੈਕਗ੍ਰਾਉਂਡ 'ਚ ਜਾਣਾ ਪਊ ਸਾਨੂੰ। ਇੱਕ ਨਾਰਾ ਆਇਆ ਸੀਗਾ, ਜੈ ਜਵਾਨ ਤੇ ਜੈ ਕਿਸਾਨ। ਇਹ ਨਾਰਾ 1965 ਦੀ ਲੜਾਈ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਜੀ ਨੇ ਜਿਹੜਾ ਦਿੱਤਾ ਸੀਗਾ ਕਿ ਦੇਸ਼ ਦੇ ਦੋ ਧੁਰ ਹੈਗੀਆਂ ਵਾ, ਇੱਕ ਹੈਗਾ ਜਵਾਨ ਜਿਹੜਾ ਸਾਨੂੰ ਸਰਹੱਦ ਤੋਂ ਜਿਹੜਾ ਸਾਨੂੰ ਬਚਾ ਕੇ ਰੱਖਦਾ, ਇੱਕ ਕਿਸਾਨ ਆ ਜਿਹੜਾ ਸਾਡੀ ਇੰਟਰਨਲ ਸਿਕਿਉਰਿਟੀ ਵਾਸਤੇ ਜਿਹੜਾ ਸਾਡਾ ਪੇਟ ਭਰਦਾ ਹੈ। 1960 ਦਾ ਦਹਾਕਾ, ਮੇਰੇ ਬਹੁਤ ਪੜ੍ਹੇ ਲਿਖੇ ਸੱਜਣ ਦੋਸਤ ਬੈਠੇ ਇੱਥੇ, 1960 ਦਾ ਦਹਾਕਾ ਇਹ ਦੇਸ਼ ਵਾਸਤੇ ਬਹੁਤ ਖਤਰਨਾਕ ਦਹਾਕਾ ਸੀਗਾ। ਉਸ ਦਹਾਕੇ ਦੇ ਵਿੱਚ ਇੱਕ ਅਮਰੀਕਨ ਸਕਾਲਰ ਸੀਗਾ, ਸੈਲਗ ਹੈਰਿਸਨ ਲਿਖਿਆ ਸੀ, ਉਹਨੇ ਕਿਹਾ ਸੀ ਵੀ ਇੱਥੇ ਖਿੱਲਰ ਜਾਣਾ ਕੰਮ, ਇਹ ਦੇਸ਼ ਨੂੰ ਇਕੱਠਿਆਂ ਰੱਖਣਾ ਮੁਸ਼ਕਿਲ ਹੋ ਜਾਊਗਾ, ਇੱਥੇ ਚੋਣਾਂ ਨਹੀਂ ਹੋਣੀਆਂ, ਡੈਮੋਕਰੇਸੀ ਨਹੀਂ ਹੋਊਗੀ, ਕਿਉਂਕਿ ਬਾਹਰ ਦੀ ਲੜਾਈ 'ਚ ਸਾਡੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। 65 ਦੇ ਵਿੱਚ ਵੀ ਸਮੱਸਿਆ ਆਈ ਸੀ, 64-65 'ਚ ਡਰੋਟ ਬਹੁਤ ਪਈ ਸੀਗੀ, ਪਹਿਲੀ ਵਾਰੀ ਡੀ ਵੈਲਿਊ ਹੋਈ ਸਾਡੀ ਜਿਹੜੀ ਸੀਗੀ ਕਰੰਸੀ ਸੀਗੀ, ਖਾਣੇ ਦੀ ਬਹੁਤ ਸ਼ੋਰਟੇਜ ਸੀਗੀ, PL-480 ਆਇਆ, ਤੇ 67 ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ 9 ਸਟੇਟਾਂ 'ਚ ਹਾਰ ਗਏ। ਔਰ ਉਹਦੇ ਤੋਂ ਬਾਅਦ ਜਦੋਂ ਜੈ ਕਿਸਾਨ ਦੇ ਨਾਅਰੇ ਨੇ ਆਣ ਕੇ ਦੇਸ਼ ਦੇ ਵਿੱਚ ਜਿਹੜਾ ਸੀ ਹਰੀ ਕ੍ਰਾਂਤੀ ਆਈ, ਕਿਸਾਨਾਂ ਨੇ ਲਿਆਂਦੀ, ਤੇ ਦੇਸ਼ ਦੇ ਵਿੱਚ ਆਰਥਿਕ ਜਿਹੜੀ ਸਾਡੀ ਜਿਹੜੀ ਸਟੇਬਿਲਿਟੀ ਦੇ ਨਾਲ ਨਾਲ ਪੋਲੀਟੀਕਲ ਸਟੇਬਿਲਿਟੀ ਲੈ ਕੇ ਆਏ। ਜਦੋਂ 1969-70 ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਉਂਦਾ ਹੈ, ਤੁਸੀਂ ਦੇਖੋ 71 ਦੇ ਵਿੱਚ ਕਿੱਦਾਂ ਇੰਦਰਾ ਗਾਂਧੀ ਡਿਸਿਸਿਵਲੀ ਪਾਕਿਸਤਾਨ ਦੀ ਲੜਾਈ ਦੇ ਵਿੱਚ ਜਾ ਕੇ ਉਹਨੂੰ ਦੋ ਹਿੱਸਿਆਂ 'ਚ ਵੰਡ ਦਿੰਦੀ ਆ। 1974 ਦੇ ਵਿੱਚ ਦੁਨੀਆ ਪਹਿਲਾ ਅੰਡਰਗਰਾਊਂਡ ਨਿਊਕਲੀਅਰ ਐਕਸਪਲੋਜ਼ਨ ਇੰਡੀਆ ਨੇ NPT ਤੇ ਸਾਈਨ ਨਹੀਂ ਸੀ ਕੀਤੇ, ਉੱਥੋਂ ਗਿਆ। ਉਹ ਤੋਂ ਬਾਅਦ ਦੇਸ਼ ਦੀ ਸਟੇਬਿਲਿਟੀ ਸ਼ੁਰੂ ਹੋ ਗਈ। ਔਰ ਇਹ ਕਿਸਾਨ ਹੈ, ਉਹਨਾਂ ਦੀ ਵਜ੍ਹਾ ਕਰਕੇ ਇਸ ਦੇਸ਼ ਵਿੱਚ ਸਥਿਰਤਾ ਹੈ। ਇੱਕ ਪੰਜਾਬੀ 'ਚ ਕਹਾਵਤ ਹੈ, ਜਿਹਦੀ ਕੋਠੀ ਦਾਣੇ ਉਹਦੇ ਕੰਬਲੇ ਵੀ ਸਿਆਣੇ। ਪਰ ਕਿਸੇ
किसान दा दुख दर्द नहीं समझिया, क्योंकि किसान एक अनऑर्गेनाइज्ड कैटेगरी सीगी और किसान जिहड़ा डिवाइडेड सीगा चाहे भाषा के तौर पर बोली के तौर पर। साडे देश दे विच 18 सूबे आ जिहड़े किसानी प्रधान सूबे आ जिन्हों चों पंजाब एक वा। 2013-14 दे विच असीं स्टडी कराई सीगी कि स्टेट ऑफ द फार्मर्स इन इंडिया, उस समय साडी कोशिश इह सीगी ਪ੍ਰੋਫੈਸਰ ਜਗਿੰਦਰ ਯਾਦਵ ਹੋਣੀ ਸੀਗੇ ਔਰ ਇੱਕੋ ਜਿਹੜੇ ਜਾਖੜ ਸਾਹਿਬ ਦੇ ਭਤੀਜੇ ਸੀ ਮੈਂ ਅਜੇ ਵੀਰ ਸਿੰਘ ਜਾਖੜ, ਉਹਨਾਂ ਨੇ ਉਹਨੂੰ ਬਹੁਤ ਸਹਿਯੋਗ ਦਿੱਤਾ ਸੀ ਵੀ ਘੱਟੋ ਘੱਟ ਆਪਾਂ ਕਿਸਾਨਾਂ ਦੀ ਹਾਲਤ ਤਾਂ ਦੇਖੀਏ ਤਾਂ ਕਿ 2014 ਦੀਆਂ ਇਲੈਕਸ਼ਨ ਦੇ ਵਿੱਚ ਇਹਨੂੰ ਮੁੱਦਾ ਬਣਾ ਕੇ ਕਿਸਾਨਾਂ ਦੇ ਮੁੱਦੇ ਨੂੰ, ਕਿਉਂਕਿ ਕਿਸਾਨਾਂ ਦੀ ਗਿਣਤੀ ਅੱਜ ਰਾਹੁਲ ਗਾਂਧੀ ਨੇ ਕਿਹਾ ਜੀ 15 ਕਰੋੜ ਹੈ, ਇਹਨਾਂ ਦੇ ਮਤਲਬ ਹੈਗਾ ਕਿ ਅਸੀਂ 50% ਜਿਹੜੇ ਕਿਸਾਨ ਹੈਗੇ ਆ ਇੱਥੋਂ ਦੇ ਵੋਟਰ ਹੈਗੇ ਆ ਇੱਥੋਂ ਦੀ ਆਬਾਦੀ ਹੈਗੀ ਆ। ਮਕਸਦ ਇਹ ਸੀਗਾ ਕਿ ਹੌਲੀ ਹੌਲੀ ਮੋਬਲਾਈਜ਼ ਕਰਕੇ ਇਹਨਾਂ ਨੂੰ ਪੋਲੀਟੀਕਲ ਧਿਰ ਬਣਾਇਆ ਜਾਵੇ, ਕਲਾਸ ਬਣਾਇਆ ਜਾਵੇ ਇਹਨਾਂ ਦੇ ਵਿੱਚ। ਜਿਹੜੀ ਵੰਡ ਸੀਗੀ ਬੋਲੀ ਦੀ, ਭਾਸ਼ਾ ਦੀ, ਜਾਤ ਪਾਤ ਦੀ, ਕਿਸਾਨ ਇੱਕ ਜਮਾਤ ਹੈ, ਕਿਸਾਨ ਜਿਹੜੀ ਆ ਇੱਕ ਯੂਨੀਫਾਈਂਗ ਫੋਰਸ ਹੈਗੀ ਆ, ਉਹਨੂੰ ਕੀਤਾ ਜਾਵੇ। ਹੋਇਆ ਕੀ ਕਿ ਯੂਪੀ ਆਪਣੇ ਮਗਰਲੇ ਸਮੇਂ ਦੇ ਵਿੱਚ 12-13 ਦੇ ਵਿੱਚ ਉਹਦਾ ਡਿਕਲਾਈਨ ਸ਼ੁਰੂ ਹੋ ਰਿਹਾ ਸੀਗਾ, ਮੋਦੀ ਸਾਹਿਬ ਨੇ ਸਲੋਗਨ ਦੇ ਦਿੱਤਾ, ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ, ਕਿਉਂਕਿ ਸਵਾਮੀ ਨਾਥਨ ਕਮਿਸ਼ਨ ਰਿਪੋਰਟ ਜਿਹੜਾ ਸੀ 2004 ਚ ਬਣਿਆ ਸੀਗਾ, 6 ਦੇ ਵਿੱਚ ਉਹਨਾਂ ਰਿਪੋਰਟ ਦੇ ਦਿੱਤੀ ਸੀਗੀ। ਕਾਂਗਰਸ ਨੇ ਵੀ ਉਹਦੇ ਉੱਤੇ ਕੁਛ ਨਹੀਂ ਕੀਤਾ, ਪਰ ਮੋਦੀ ਸਾਹਿਬ ਨੇ ਆ ਕੇ ਕਿਹਾ ਕਿ ਮੈਂ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਇਨ ਬਿਨ ਲਾਗੂ ਕਰੂੰਗਾ। ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਤੇ ਕਿਸਾਨਾਂ ਦਾ ਇਹ ਹਾਲ ਨਾ ਹੁੰਦਾ। ਜਿੰਨੀਆਂ ਪਿਛਲੇ 10-12 ਸਾਲਾਂ 'ਚ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਹੈਗੀਆਂ, ਜਿੰਨੇ ਕੁ ਉਹਨਾਂ ਦੇ ਘਰਾਂ ਦੇ ਵਿੱਚ ਕਲੇਸ਼ ਪਏ ਹੈਗੇ ਆ, ਜਾਂ ਜਿਸ ਤਰੀਕੇ ਨਾਲ ਕਿਸਾਨ ਜਿਹੜਾ ਹੈਗਾ ਜਿੱਦਾਂ ਪਿਛਲੇ 3 ਲਾਅ ਬਣਾਏ ਸੀਗੇ ਇਹਨਾਂ ਨੂੰ ਲਾਂਭੇ ਕਰਕੇ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਇੱਕ ਪੋਲੀਟੀਕਲ ਪਾਰਟੀ ਹੈਗੀ ਆ ਜਿਹੜੀ ਵਪਾਰੀਆਂ ਦੀ, ਬਿਜ਼ਨਸਮੈਨ ਨੇ ਪੋਲੀਟੀਕਲ ਪਾਰਟੀ ਬਣਾ ਲਈ ਆ ਜਿਹਦਾ ਨਾਂ ਭਾਰਤੀ ਜਨਤਾ ਪਾਰਟੀ ਹੈਗਾ, ਜਿਨ੍ਹਾਂ ਨੂੰ ਜੇ ਪਿਛਲਾ ਕਿਤੇ ਕਿਸਾਨ ਅੰਦੋਲਨ ਨਾ ਹੋਇਆ ਹੁੰਦਾ ਤੇ ਬਹੁਤ ਜ਼ਿਆਦਾ ਜਿਹੜੇ ਸਾਡੀ ਨਵੀਂ ਪੀੜ੍ਹੀ ਆ ਉਹਨੂੰ ਇਹ ਨਹੀਂ ਪਤਾ ਲੱਗਣਾ ਸੀਗਾ ਵੀ ਜਿਹੜਾ ਅਸੀਂ ਜੋ ਖਾਂਦੇ ਹਾਂ ਸਵੇਰੇ, ਜੋ ਸਾਡੀ ਪਲੇਟ 'ਚ ਆਉਂਦਾ ਵਾ, ਇਹ ਕਿਸਾਨ ਖੇਤਾਂ 'ਚ ਜਿਹੜਾ ਉਗਾਉਂਦੇ ਆ। ਜਿਹੜਾ ਨੋ ਫਾਰਮਰਸ ਨੋ ਫੂਡ ਦਾ ਸੁਨੇਹਾ ਆਇਆ ਸੀ, ਕਿਸਾਨਾਂ ਨੂੰ ਵੰਡ ਕੇ ਰੱਖਿਆ ਗਿਆ ਜਾਤ ਦੇ ਤੌਰ ਦੇ ਉੱਤੇ, ਧਰਮ ਦੇ ਤੌਰ ਦੇ ਉੱਤੇ, ਬੋਲੀ ਦੇ ਤੌਰ ਦੇ ਉੱਤੇ, ਰਿਜਨ ਦੇ ਤੌਰ ਦੇ ਉੱਤੇ ਔਰ ਫਸਲਾਂ ਦੇ ਤੌਰ ਦੇ ਉੱਤੇ, ਔਰ ਅਲਟੀਮੇਟਲੀ ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਇਸ ਵੇਲੇ ਅਸੀਂ ਕ੍ਰੋਸ ਰੋਡ ਤੇ ਹਾਂ। ਖੇਤੀ ਵਾਇਬਲ ਕਿਉਂ ਨਹੀਂ ਹੈਗੀ ਤੁਸੀਂ ਇਸ 71 ਦੇ ਵਿੱਚ, ਕਿ ਜਿਹੜਾ ਵਾਇਬਲ ਜਿਹੜਾ ਉਹਨੂੰ ਮੁੱਲ ਮਿਲਣਾ ਚਾਹੀਦਾ, ਸਿਰਫ ਕੀਮਤਾਂ ਘੱਟ ਰੱਖਣ ਵਾਸਤੇ ਤੁਸੀਂ ਕਿਸਾਨ ਨੂੰ ਮਾਰ ਰਹੇ ਜੋ 71 ਦਾ ਬੇਸ ਕਰ ਲੈਂਦੇ ਆ, ਉਹਨੂੰ ਲੈ ਕੇ ਦੇਖ ਲਓ ਤੁਸੀਂ ਆਪਣੀਆਂ ਜਿਹੜੀਆਂ ਫਸਲਾਂ ਉਹਦਾ ਮੁੱਲ ਲੈ ਕੇ ਵੇਖ ਲਓ। ਹਰ ਪਾਸਿਓਂ ਕਿਸਾਨ ਨੂੰ ਪਹਿਲੀਆਂ ਸਰਕਾਰਾਂ ਨੇ ਔਰ ਖਾਸ ਕਰਕੇ ਇਸ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਉਹ 3 ਕਾਨੂੰਨ ਬਣਾਏ, ਬੁਲਡੋਜ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਮੈਂ ਤਾਂ ਸਲੂਟ ਕਰਦਾ, ਸਲਾਮ ਕਰਦਾ ਕਿ ਜਿਸ ਤਰੀਕੇ ਨਾਲ ਕਿਸਾਨਾਂ ਨੇ ਪਹਿਲੀ ਵਾਰੀ ਇਸ ਦੇਸ਼ ਦੇ ਹਾਕਮ ਨੂੰ, ਜਿਹੜਾ 56 ਇੰਚ ਦਾ ਸੀਨੇ ਦੀ ਗੱਲ ਕਰਦੇ ਸੀਗੇ, ਮੋਦੀ ਹੈ ਤਾਂ ਮੁਮਕਿਨ ਹੈ, ਜਿਹੜੀ ਗੱਲ ਕਹਿਤੀ ਉਹ ਤੋਂ ਵਾਪਸ ਨਹੀਂ ਆਉਂਦੇ, ਔਰ ਉਹ ਵਾਪਸ ਆਉਣਾ ਪਿਆ। ਪਰ ਜਿਹੜੇ ਵਾਅਦੇ ਉਸ ਸਮੇਂ ਦੇ ਕੀਤੇ ਸੀ ਕੋਈ ਵੀ ਇੱਕ ਵਾਅਦਾ ਪੂਰਾ ਨਹੀਂ ਕੀਤਾ ਔਰ ਆਪਣੇ ਫਿਰ ਪੁਰਾਣੇ ਏਜੰਡੇ ਤੇ ਪਹੁੰਚ ਗਏ, ਔਰ ਹੁਣ ਕਿਸਾਨਾਂ ਨੂੰ ਮਜਬੂਰ ਕੀਤਾ ਜਾ ਰਿਹਾ। ਤੁਸੀਂ ਦੇਖੋ ਕੀ ਹੋ ਰਿਹਾ, ਕੋਈ ਵਪਾਰੀ ਵਪਾਰੀ ਵਰਗ ਨਹੀਂਗਾ, ਹੋਰ ਕਿਹੜੀਆਂ ਜਮਾਤਾਂ ਹੈਗੀਆਂ ਜਿਹੜੇ ਆਪਣੇ ਹਿੱਤਾਂ ਲਈ ਇਸ ਤਰੀਕੇ ਦੇ ਨਾਲ ਆਪਣੇ ਸਿਰ ਦੇ ਉੱਤੇ ਕਫਨ ਬੰਨ ਕੇ ਚੱਲਦੇ? ਅੱਜ ਬਹੁਤ ਮੁੰਡੇ ਜ਼ਖਮੀ ਵੀ ਹੋ ਰਹੇ ਆ, ਕਿਹੜੇ ਹਾਲਾਤਾਂ ਦੇ ਵਿੱਚ ਕਿਸ ਤਰੀਕੇ ਨਾਲ ਆਈਸੋਲੇਟ ਕੀਤਾ ਜਾਂਦਾ? ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਇਹ ਜਿਹੜਾ ਏਜੰਡਾ ਹੈ ਦਿੱਲੀ ਦਰਬਾਰ ਦਾ ਪੰਜਾਬ ਦੇ ਪ੍ਰਤੀ, ਇੱਕ ਬਾਰਡਰ ਸਾਡੇ ਇਸ ਪਾਸੇ ਆ, ਸਾਡੇ ਇੱਕ ਬਾਰਡਰ ਹੀ ਬਣਾ ਲਿਆ, ਇਹਦਾ ਮਤਲਬ ਅਸੀਂ ਅਲੱਗ ਹੈਗੇ ਉਸ ਵਿੱਚੋਂ। ਇਸ ਤਰੀਕੇ ਦੇ ਨਾਲ ਕਿਸਾਨੀ ਨੂੰ ਇੱਥੇ ਪਹੁੰਚਾ ਦਿੱਤਾ, ਜਿਨ੍ਹਾਂ ਕੋਲ ਇਸ ਵੇਲੇ ਲੜਾਈ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਸਾਧਨ ਹੈਗਾ। ਵੱਡੀ ਗੱਲ ਇਹ ਹੈਗੀ ਆ ਕਿ ਇੱਕ ਵੱਡਾ ਸੰਯੁਕਤ ਕਿਸਾਨ ਮੋਰਚਾ ਬਣ ਗਿਆ, ਉਹਦੇ ਵਿੱਚ ਆਪਸੀ ਕੋਆਰਡੀਨੇਸ਼ਨ ਹੈਗਾ, ਇਹ ਬਿਗਨਿੰਗ ਹੈਗੀ ਆ। ਹੋ ਸਕਦਾ ਕੱਲ੍ਹ ਨੂੰ ਉਹ ਕਿਸੇ ਪੋਲੀਟੀਕਲ ਕਲਾਸ ਦੇ ਵਿੱਚ ਟਰਾਂਸਫਾਰਮ ਹੋ ਕੇ ਇਹ ਜਿਹੜੀਆਂ ਹਾਕਮ ਜਮਾਤਾਂ ਹੈਗੀਆਂ ਜਾਂ ਜਿਹੜੇ ਰਵਾਇਤੀ ਪਾਰਟੀਆਂ ਹੈਗੀਆਂ ਜਾਂ ਜਿਹੜੇ ਪੁਰਾਣੇ ਤਰੀਕੇ ਦੇ ਨਾਲ ਦੇਸ਼ ਨੂੰ ਰੂਲ ਕਰਦੇ ਆ, ਵੰਡਦੇ ਆ, ਉਹਨਾਂ ਨੂੰ ਬਹੁਤ ਵੱਡਾ ਚੈਲੰਜ ਜਿਹੜਾ ਵਾ ਉਹ ਦੇਣ। ਇਸ ਕਰਕੇ ਜਿਹੜਾ ਹੈਗਾ ਵਾ ਇਹ ਸਾਰਾ ਜਿਹੜਾ ਦਾਰਮਦਾਰ ਹੈ, ਜਿਸ ਤਰੀਕੇ ਦਾ ਇਹ ਨਿਜ਼ਾਮ ਹੈ, ਉਹਦੀਆਂ ਪਾਲਿਸੀਜ਼ ਹੈ, ਨੀਤੀਆਂ ਹੈ, ਜਾਂ ਉਹਨਾਂ ਦਾ ਕਿਸਾਨ ਸਿਰਫ ਉਹ ਨਹੀਂ ਹੈ ਜੀ, ਦਰਸ਼ਕ ਜੀ, ਜਿਹੜਾ ਜ਼ਮੀਨ ਵਾਲਾ ਹੈ, ਕਿਸਾਨ ਉਹ ਹੈ ਜਿਹਦੀ ਰੋਟੀ ਪਾਣੀ ਪਰਿਵਾਰ ਜ਼ਮੀਨ ਤੇ, ਚਾਹੇ ਉਹ ਦਲਿਤ ਭਾਈਚਾਰਾ ਹੈ, ਚਾਹੇ ਉਹ ਛੋਟਾ ਦੂਸਰਾ ਹੈਗਾ ਦੁਕਾਨਦਾਰ ਹੈ, ਚਾਹੇ ਉਹ ਪਿੰਡ ਦੇ ਵਿੱਚ ਰਹਿਣ ਵਾਲਾ ਕੋਈ ਹੋਰ ਹੈ ਜਿਹੜਾ ਖੇਤੀਬਾੜੀ ਦੇ ਡਿਪੈਂਡੈਂਟ ਹੈ, ਇੱਕ ਬਹੁਤ ਵੱਡੀ ਕਲਾਸ ਬਣਦੀ ਆ। ਔਰ ਇਹ ਕਲਾਸ ਨੂੰ ਜਿਸ ਤਰੀਕੇ ਨਾਲ ਹਾਸ਼ੀਏ ਪਾਸੇ ਤੱਕਿਆ ਜਾਂਦਾ ਔਰ ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਦੀਆਂ ਪਾਲਿਸੀ, ਖਾਸ ਕਰਕੇ 2014 ਤੋਂ ਬਾਅਦ ਜਿੰਨੀ ਡਿਸਪੈਰਿਟੀ ਵਧੀ ਆ, ਜਿੰਨਾ ਫਰਕ ਪਿਆ ਵਾ, ਜਿੰਨੀ ਵਧੀ ਆ, ਤੇ ਕੁਝ ਲੋਕਾਂ ਦੇ ਹੱਥ ਦੇ ਵਿੱਚ ਕਿੰਨਾ ਜ਼ਿਆਦਾ ਪੈਸਾ ਆ ਕੇ ਤੁਸੀਂ ਤੀਸਰੀ
ਜਾਂ ਚੌਥੀ ਦੁਨੀਆ ਦੀ ਵੱਡੀ ਤਾਕਤ ਬਣਦੇ ਜੋ 80 ਕਰੋੜ ਲੋਕ ਜਿਹੜੇ ਆ 5 ਕਿਲੋ ਤੇ ਬੈਠੇ ਆ, 80 ਕਰੋੜ ਲੋਕ ਜਿਹੜੇ 5 ਕਿਲੋ ਤੇ ਬੈਠੇ ਆ, ਵੱਡੀ ਗਿਣਤੀ ਦੇ ਵਿੱਚ ਉਹ ਇਸ ਭਾਈਚਾਰੇ ਦੀ ਆ, ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਜੁੜੀ ਹੋਈ ਆ। ਤੋ ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਤਾਂ ਲੱਗਦਾ ਕਿ ਤੁਹਾਡੀ ਤੁਸੀਂ ਗੱਲ ਠੀਕ ਕਹੀ ਆ ਕਿ ਕੌਂਸ਼ੀਅਸਨੈਸ ਡਿਵੈਲਪ ਹੋਈ ਆ, ਪੋਲੀਟੀਕਲ ਕੌਂਸ਼ੀਅਸਨੈਸ ਡਿਵੈਲਪ ਹੋਈ ਆ। ਇਸੇ ਕਰਕੇ ਚਰਨ ਸਿੰਘ ਨੂੰ ਵੀ ਦਿੱਤਾ ਜਾ ਰਿਹਾ ਹੈਗਾ, ਦੂਸਰਾ ਭਾਰਤ ਰਤਨ ਸਵਾਮੀ ਨਾਥਨ ਜੀ ਨੂੰ ਵੀ ਦਿੱਤਾ ਜਾ ਰਿਹਾ ਹੈ, ਕਰਪੂਰੀ ਠਾਕਰ ਜੀ ਨੂੰ ਵੀ ਦਿੱਤਾ ਜਾ ਰਿਹਾ, ਕਿਉਂਕਿ ਸਾਰੇ ਉਸ ਬੈਕਗ੍ਰਾਉਂਡ ਦੇ ਵਿੱਚ ਆਉਂਦੇ ਸੀਗੇ। ਈਵਨ ਨਰਸਿਮਾ ਰਾਓ ਜਿਹੜਾ ਸੀਗਾ ਉਹ ਵੀ ਪੀਜ਼ੈਂਟ ਫੈਮਿਲੀ ਦੇ ਵਿੱਚੋਂ ਆਉਂਦਾ ਸੀਗਾ, ਪਰ ਉਹਨਾਂ ਨੂੰ ਸਨਮਾਨ ਦੇਣ ਦੇ ਨਾਲ ਨਾਲ ਜੇ ਇਹਨਾਂ ਦਾ ਆਪਣਾ ਹੱਕ ਦਿੱਤਾ ਜਾਵੇ ਤੇ ਮੈਨੂੰ ਲੱਗਦਾ ਬਹੁਤ ਵਧੀਆ, ਉਹ ਦੇਸ਼ ਦੀ ਇੰਟੈਗ੍ਰਿਟੀ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਤੇ ਦੇਸ਼ ਦੀ ਭਲਾਈ ਵਾਸਤੇ ਤੇ ਦੇਸ਼ ਦੀ ਯੂਨਿਟੀ ਵਾਸਤੇ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਬਹੁਤ ਜ਼ਰੂਰੀ ਆ। ਠੀਕ ਹੈ ਠੀਕ ਹੈ, ਸੇਖੋ ਸਾਹਿਬ ਨੇ ਬਹੁਤ ਹੀ ਇਤਿਹਾਸਿਕ ਤੌਰ ਤੇ ਜਿਹੜੀਆਂ ਗੱਲਾਂ ਸੀਗੀਆਂ, ਜਿਹੜੇ ਤੱਥ ਸਾਹਮਣੇ ਲੈ ਕੇ ਆਉਂਦੇ ਨੇ ਤੇ ਕਿਸਾਨਾਂ ਨੇ ਕਿਸ ਤਰੀਕੇ ਨਾਲ ਦੇਸ਼ ਦੀ ਅਰਥ ਵਿਵਸਥਾ ਨੂੰ ਤੇ ਨਾਲ ਨਾਲ ਦੇਸ਼ ਦੀ ਸੁਰੱਖਿਆ ਵਾਸਤੇ ਵੀ ਬਹੁਤ ਵੱਡੀ ਕੁਰਬਾਨੀਆਂ ਦਿੱਤੀਆਂ ਨੇ, ਕਿਉਂਕਿ ਜਿਹੜੇ ਜਵਾਨ ਨੇ ਉਹ ਵੀ ਕਿਸਾਨਾਂ ਦੇ ਪੁੱਤਰ ਨੇ। ਚੰਗਾ ਹੁੰਦਾ ਹੈ ਜੇ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦੇ ਵੀ ਸਾਡੇ ਨਾਲ ਜੁੜ ਜਾਂਦੇ ਤੇ ਉਹਨਾਂ ਨੇ ਕਿਹਾ ਵੀ ਸਾਡੀ ਮੀਟਿੰਗ ਚੱਲ ਰਹੀ ਹੈ ਤੇ ਨਾਲ ਸਾਡੇ ਗੁਰਮੁਖ ਰੁਪਾਣਾ ਜੀ ਸਾਡੇ ਚੜ੍ਹਦੀ ਕਲਾ ਦੇ ਨੁਮਾਇੰਦੇ ਜਿਹੜੇ ਕਿ ਹਾਲ ਹੀ ਸ਼ੰਭੂ ਦੇ ਬਾਰਡਰ ਦੇ ਉੱਤੇ ਜਾ ਕੇ ਆਇਆ। ਰੁਪਾਣਾ ਜੀ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਦੇਖੇ ਉੱਥੇ? ਜੀ ਇੱਦਾਂ ਹੈਗਾ ਕਿ ਜਿਹੜਾ ਇਸ ਸਮੇਂ ਸ਼ੰਭੂ ਬਾਰਡਰ ਹੈ, ਸ਼ੰਭੂ ਤੋਂ ਲੈ ਕੇ ਆਪਾਂ ਖਨੌਰੀ ਤੱਕ ਬਾਰਡਰਾਂ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ ਸਥਿਤੀ ਹੈਗੀ ਆ ਬਹੁਤ ਹੀ ਤਣਾਅਪੂਰਵਕ ਸਥਿਤੀ ਹੈ, ਪਰ ਉਹ ਤਣਾਅਪੂਰਵਕ ਸਥਿਤੀ ਦੇ ਵਿੱਚ ਚੱਲਦੇ ਬਹੁਤ ਵੱਡੀ ਗੱਲ ਜਿਹੜੀ ਸਾਹਮਣੇ ਆਈ ਹੈ ਅਸੀਂ ਦੇਖੀ ਹੈ ਕਿ ਜਿਹੜਾ ਕਿਸਾਨ ਹੈਗਾ ਉਹ SKM ਦੇ ਲੀਡਰਾਂ ਨੂੰ ਇਹ ਚੀਜ਼ ਨਹੀਂ ਯਾਦ ਕਰ ਰਿਹਾ ਕਿ ਮੈਂ SKM ਰਾਜਨੀਤਿਕ ਨਾਲ ਸੰਬੰਧ ਰੱਖਦਾ ਕਿ SKM ਗੈਰ ਰਾਜਨੀਤਿਕ ਨਾਲ ਸੰਬੰਧ ਰੱਖਦਾ। ਕਿਸਾਨ ਜਿਹੜਾ ਹੈਗਾ SKM ਨੂੰ ਭੁਲਾ ਕੇ ਆਪੋ ਆਪਣੀਆਂ ਐਸੋਸੀਏਸ਼ਨਾਂ ਜਾਂ ਆਪਣੇ ਲੀਡਰਾਂ ਨੂੰ ਜਾਂ ਉਹਨਾਂ ਬੈਨਰਾਂ ਨੂੰ ਪਿੱਛੇ ਹਟ ਕੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਬਾਰਡਰਾਂ ਦੇ ਉੱਪਰ ਲੜਾਈ ਲੜ ਰਿਹਾ। ਅੱਜ ਜਿਹੜਾ ਕਿਸਾਨ ਹੈ ਅਸੀਂ ਦੇਖਿਆ ਕਿ ਸ਼ੰਭੂ ਬਾਰਡਰ ਦੇ ਉੱਪਰ ਉਹੀ ਕਿਸਾਨ ਜਿਹੜਾ ਅੱਜ ਤੋਂ ਕਈ ਸਾਲ ਪਹਿਲਾਂ 2-3 ਸਾਲ ਪਹਿਲਾਂ ਜਦੋਂ 2020 ਨਵੰਬਰ 2020 ਦੇ ਵਿੱਚ ਕਿਸਾਨਾਂ ਨੇ ਦਿੱਲੀ ਨੂੰ ਕੂਚ ਕੀਤਾ ਸੀਗਾ, ਅੱਜ ਵੀ ਉਹੀ ਕਿਸਾਨ ਆ ਜਿਹੜਾ ਉਹ ਦਿੱਲੀ ਨੂੰ ਕੂਚ ਕਰਨ ਦੀ ਤਿਆਰੀ ਕਰ ਰਿਹਾ। ਕਿਸਾਨ ਕਾਫੀ ਅੱਗੇ ਵੱਧ ਚੁੱਕਿਆ, ਕਿਸਾਨ ਜਿਹੜਾ ਹੈਗਾ ਆਮ ਕਿਸਾਨ ਹੈ, ਆਮ ਘਰਾਂ ਦੇ ਲੋਕ ਨੇ, ਆਮ ਘਰਾਂ ਦੇ ਨੌਜਵਾਨ ਨੇ, ਆਮ ਘਰਾਂ ਦੇ ਬਜ਼ੁਰਗ ਨੇ, ਆਮ ਕਿਸਾਨਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਕੋਈ ਬੈਰੀਕੇਡਿੰਗ ਦੀ, ਕੋਈ ਪੁਲਿਸ ਦੀਆਂ ਡੰਗਿਆਂ ਦੀ ਜਾਂ ਕੋਈ ਪੁਲਿਸ ਦੇ ਡੰਡਿਆਂ ਦੀ ਜਾਂ ਕੋਈ ਉਹਨਾਂ ਦੀਆਂ ਧਮਕੀਆਂ ਦੀ ਜਾਂ ਜਿਹੜੇ ਆਂਸੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਜਿਹੜਾ ਇਹ ਕਿਸਾਨ ਹੈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਵਾਜਦਾ ਔਰ ਦਿੱਲੀ ਜਾਣ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠਣ ਲਈ ਵਾਜਦਾ ਔਰ ਕਿਸਾਨ ਲਗਾਤਾਰ ਅੱਗੇ ਵੱਧ ਰਿਹਾ। ਤਾਂ ਕਿਸਾਨਾਂ ਨੂੰ ਅਸੀਂ ਕਈ ਕਿਸਾਨਾਂ ਨਾਲ ਗੱਲ ਵੀ ਕੀਤੀ ਹੈ ਕਿ ਕਈ ਜਿਹੜਾ ਗੈਰ ਰਾਜਨੀਤਿਕ ਤੇ ਰਾਜਨੀਤਿਕ ਜਿਹੜਾ ਹੈਗਾ SKM ਹੈ ਉਹਦੇ ਤੁਸੀਂ ਕੀ ਫਰਕ ਸਮਝਦੇ ਹੋ? ਉਹਨਾਂ ਕਿਸਾਨਾਂ ਦਾ ਕਹਿਣਾ ਕਿ SKM ਸਾਡੇ ਲਈ ਇੱਕੋ ਹੀ ਹੈ, ਸਾਡੇ ਲਈ ਉਹੀ ਲੀਡਰ ਨੇ, ਚਾਹੇ ਉਹ SKM ਰਾਜਨੀਤਿਕ ਹੈ ਚਾਹੇ ਗੈਰ ਰਾਜਨੀਤਿਕ, ਸਾਨੂੰ ਇਹਦਾ ਕੋਈ ਫਰਕ ਨਹੀਂ ਗਾ। ਸਾਡਾ ਮਕਸਦ ਤਾਂ ਸਿਰਫ ਸਾਡੀਆਂ ਮੰਗਾਂ ਨੂੰ ਪੂਰਾ ਕਰਾਉਣਾ ਹੈ, ਅਸੀਂ ਇੱਕ ਠੋਕ ਕੇ ਆਪਣੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਾਉਣੀਆਂ ਨੇ, ਚਾਹੇ ਸਾਨੂੰ ਜਾਣ ਦੀ ਬਾਜੀ ਵੀ ਕਿਉਂ ਨਾ ਲਾਣੀ ਪਵੇ। ਤੇ ਕਿਸਾਨ ਆ ਜਿਹੜਾ ਉੱਥੇ ਬਾਰਡਰਾਂ ਦੇ ਡਟਿਆ ਹੋਇਆ ਤੇ ਦਿੱਲੀ ਤੇ ਜਾਣ ਲਈ ਦਿੱਲੀਆਂ ਦੇ ਬਰੂਹਾਂ ਤੇ ਬੈਠਣ ਲਈ ਵਾਜਦਾ ਹੈ। ਠੀਕ ਹੈ ਠੀਕ ਹੈ ਠੀਕ ਹੈ। ਰੁਪਾਣਾ ਜੀ ਨੇ ਦੱਸਿਆ ਹੈ ਕਿ ਜਿੰਨੇ ਵੀ ਕਿਸਾਨ ਇਸ ਸਮੇਂ ਦਿੱਲੀ ਵੱਲ ਜਾ ਰਹੇ ਨੇ ਉਹਨਾਂ ਨੇ ਆਪਣੀ ਆਪਣੀ ਜਥੇਬੰਦੀਆਂ ਨੂੰ ਨਹੀਂ ਰਿਪ੍ਰੈਜੈਂਟ ਕੀਤਾ, ਉਹ ਕਿਸਾਨ ਵਜੋਂ ਅੱਗੇ ਵੱਧ ਰਹੇ ਨੇ। ਤੇ ਇਹ ਗੱਲ ਦਿੱਲੀ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਆ ਰਹੇ ਨੇ, ਜੇ ਦਿੱਲੀ ਵਿੱਚ ਬੈਠ ਗਏ ਤਾਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਮੁੱਦੇ ਨੇ ਉਹ ਹੇਠਾਂ ਹੋ ਜਾਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੜੀ ਵੱਡੀ ਚੁਣੌਤੀ ਹੋ ਜਾਊਗੀ। ਹੁਣ ਇੱਕ ਬ੍ਰੇਕ ਦਾ ਸਮਾਂ ਹੋ ਰਿਹਾ, ਲੈਂਦੇ ਹਾਂ ਇੱਕ ਬ੍ਰੇਕ। ਚਰਚਾ ਬ੍ਰੇਕ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਜਦੋਂ ਇਸ ਸਮੇਂ ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਆਈਆਂ ਪਈਆਂ ਨੇ ਤੇ ਇਸ ਸਮੇਂ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ, ਅੰਦੋਲਨ ਕਰ ਰਹੇ ਨੇ ਤੇ ਉਹ ਦਿੱਲੀ ਵੱਲ ਨੂੰ ਵੱਧ ਰਹੇ ਨੇ, ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਸਰਕਾਰ ਦੇ ਨਾਲ ਟਕਰਾਓ ਨਹੀਂ ਚਾਹੁੰਦੇ, ਪਰ ਉਹਨਾਂ ਦੀਆਂ ਜਿਹੜੀ ਮੰਗਾਂ ਨੇ, ਉਹਨਾਂ ਦੇ ਜਿਹੜੇ ਹੱਕ ਨੇ, ਉਹ ਪੂਰੇ ਹੋਣੇ ਚਾਹੀਦੇ ਨੇ। ਸੰਧੂ ਸਾਹਿਬ,
ਤੁਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੋ, ਕਾਂਗਰਸ ਇੰਡੀਆ ਗਠਜੋੜ ਦਾ ਇੱਕ ਹਿੱਸਾ ਹੈ ਤੇ ਉਸ ਦੀ ਪ੍ਰਤੀਨਿਧਤਾ ਕਰਦਾ ਹੈ, ਤੇ ਤੁਸੀਂ ਜਿਹੜਾ ਇਹ ਮੁੱਦਾ ਹੈ ਕਿਸਾਨਾਂ ਦਾ ਤੇ ਇਸ ਦੇ ਸਮਰਥਨ ਵਿੱਚ ਹੈ ਕਾਂਗਰਸ ਜਾਂ ਉਸ ਦੇ ਖਿਲਾਫ ਹੈ, ਜਾਂ ਜੇਕਰ ਇਹ ਸੰਘਰਸ਼ ਵੱਧ ਗਿਆ ਤਾਂ ਭਾਰਤੀ ਜਨਤਾ ਪਾਰਟੀ ਦੀ ਕਿਹੋ ਜਿਹੀ ਸਥਿਤੀ ਹੋਊਗੀ? ਦਰਸ਼ਨ ਜੀ ਦੇਖੋ, ਅਸੀਂ ਕਲੀਅਰ ਕੱਲ ਇੱਕ ਸਟੇਟਮੈਂਟ ਦੇ ਦਈਏ ਵੀ ਜਿਹੜੀ ਕਾਂਗਰਸ ਆ ਇਹ ਪੂਰਾ ਸਮਰਥਨ ਕਰਦੀ ਆ ਜਿਹੜਾ ਇਹ ਕਿਸਾਨੀ ਅੰਦੋਲਨ ਹੈਗਾ। ਅਸੀਂ ਪਿਛਲੀ ਵਾਰੀ ਵੀ ਕੀਤਾ ਸੀ, ਪਰ ਨਾ ਇੱਕ ਗੱਲ ਕਹੀ ਸੀ, ਮੈਨੂੰ ਲੱਗਦਾ ਸਿੱਖੋ ਸਾਹਿਬ ਨੇ ਗੱਲ ਕਹੀ ਸੀ, ਆਪਾਂ ਨੂੰ ਨਾ ਇਸ ਵੇਲੇ ਆਪਣੀਆਂ ਪਾਰਟੀਆਂ ਆਪਣੀਆਂ ਜਮਾਤਾਂ ਐਸ ਕੇ ਐਮ ਕਾਂਗਰਸ ਅਕਾਲੀ ਦਲ ਆਮ ਆਦਮੀ ਨੂੰ ਛੱਡ ਕੇ ਭੁੱਲ ਕੇ ਆਪਾਂ ਨੂੰ ਇੱਕ ਪੰਜਾਬੀ ਇੱਕ ਕਿਸਾਨ ਹੋਣ ਦੇ ਨਾਤੇ ਆਪਾਂ ਨੂੰ ਸੋਚਣਾ ਪਊਗਾ ਤੇ ਫਿਰ ਆਪਾਂ ਗੁਜ਼ਾਰਾ ਹੋ ਸਕਦਾ। ਪੰਜਾਬ ਨਾਲ ਸਾਨੂੰ ਸ਼ੁਰੂ ਤੋਂ ਧੱਕਾ ਹੁੰਦਾ ਆ, ਮੈਂ ਤੁਹਾਨੂੰ ਕਈ ਮਿਸਾਲ ਦੇ ਸਕਦਾ, ਮੈਂ ਘੱਟੋ ਘੱਟ 100 ਡਿਬੇਟਸ ਕਰ ਚੁੱਕਾ ਵੀ ਪੰਜਾਬ ਨਾਲ ਇਹ ਜਿਹੜੀ ਸਰਕਾਰ ਆ ਵਿਤਕਰਾ ਕਰਦੀ ਆ, ਇਹ 'ਚ ਕੋਈ ਸ਼ੱਕ ਨਹੀਂ, ਦੱਸਣ ਦੀ ਲੋੜ ਨਹੀਂ, ਬੜੀਆਂ ਚੀਜ਼ਾਂ ਨੇ। ਅੱਜ ਉਹਨਾਂ ਦਾ ਨੁਮਾਇੰਦਾ ਬੈਠਾ ਹੁੰਦਾ ਤੇ ਉਹਨੂੰ ਮੈਂ ਪੁੱਛਦਾ ਬਈ ਭਾਈ ਕੀ ਜ਼ੁਲਮ ਅਸੀਂ ਕੀਤਾ ਹੈ ਪੰਜਾਬੀਆਂ ਨਾਲ ਜਿਹੜਾ ਤੁਸੀਂ ਇੰਨਾ ਸਾਡਾ ਬਦਲਾ ਲੈਣ ਡੇ, ਇੰਨਾ ਹਾਲਤ ਸਾਡਾ ਕਦੀ ਅੰਗਰੇਜ਼ਾਂ ਨੇ ਬੁਰਾ ਨਹੀਂ ਕੀਤਾ ਜਿਹੜਾ ਤੁਸੀਂ ਕਰਨ ਲੱਗ ਪਏ ਜੀ। ਤੁਸੀਂ ਵੇਖੋ ਵੀ ਜੈ ਜਵਾਨ ਜੈ ਕਿਸਾਨ ਦਾ ਵਾਕਿਆ ਹੀ ਨਾਰਾ ਸਿੱਖੋ ਸਾਹਿਬ ਨੇ ਕਿਹਾ ਲਾਇਆ ਸੀ, ਮੈਂ ਤੇ ਕਹਿੰਦਾ ਇੱਥੇ ਦੋਵੇਂ ਸੁਰੱਖਿਅਤ ਨੀ ਗੇ। ਜਵਾਨਾਂ ਦਾ ਹਾਲ ਤੁਸੀਂ ਵੇਖਿਆ ਨੀ, ਪੁਲਵਾਮਾ ਚ ਕੀ ਹੋਇਆ ਵਿਚਾਰਿਆਂ ਦਾ ਵੇਖਿਆ ਨੀ? ਮਰਨ ਤੇ ਸਾਡੇ ਪੰਜਾਬੀ ਮਰਨ, ਮਰਨ ਸਾਡੇ ਸ਼ਹੀਦ ਹੋਣ ਤੇ ਇੱਧਰ ਨਾਰਥਨ ਇੰਡੀਆ ਦੇ ਮਰਨ, ਤੇ ਜਦੋਂ ਡਾਂਗਾ ਪੈਣ ਸਭ ਤੋਂ ਜ਼ਿਆਦਾ ਸਾਨੂੰ ਪੈਣ। ਵੇਖੋ ਕਿਸਾਨ ਕਹਿੰਦੇ ਆ ਜੀ ਕਿਸਾਨ, ਹੁਣ ਇਹਨਾਂ ਨੂੰ ਕੀ ਕਹਿਣ ਲੱਗ ਪਏ ਕਿਸਾਨ? ਅਨਾਊਂਸਮੈਂਟਾਂ ਹੋਣ ਡਈਆਂ ਸੀ ਹਰਿਆਣੇ 'ਚ ਵੀ ਇਹਨਾਂ ਨੇ ਕਿਸੇ ਨੂੰ ਤੇਲ ਨਹੀਂ ਪਾਉਣਾ, ਇਹਨਾਂ ਨੇ ਜਾ ਕੇ ਇਹਨਾਂ ਨੂੰ ਕਿਸੇ ਨੇ ਕੋਈ ਆਪਣਾ ਕੋਈ ਪ੍ਰਾਈਵੇਟ ਵਹੀਕਲ ਨਹੀਂ ਕਿਰਾਏ ਤੇ ਦੇਣਾ, ਹਨਾ। ਪੁਲਿਸ ਦੀ ਵਾਰਨਿੰਗ ਸੀ ਵੀ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ, ਅਸੀਂ ਤੁਹਾਡੀ ਜਿਹੜੀਆਂ ਜ਼ਮੀਨਾਂ ਚੀਜ਼ਾਂ ਜ਼ਬਤ ਕਰ ਲਾਂਗੇ, ਤੇ ਵੱਡੇ ਵੱਡੇ ਕੈਮਰੇ ਲਾ ਦਿੱਤੇ ਨੇ ਇਹਨਾਂ ਨੇ ਸ਼ੰਭੂ ਬੈਰੀਅਰ ਦੇ ਉੱਤੇ। ਤੁਸੀਂ ਜਾ ਕੇ ਵੇਖੋ ਨਵੇਂ ਨਕੋਰ ਕੈਮਰੇ ਲੱਗੇ ਨੇ ਜਿਹਦੇ ਉੱਤੇ ਇੱਕ ਇੱਕ ਬੰਦੇ ਦੀ ਫੋਟੋ ਆ ਜਾਂਦੀ ਹੈ। ਬਈ ਤੁਸੀਂ ਤੁਸੀਂ ਇਹ ਸੋਚੋ ਵੀ ਇਹ ਕਿਸੇ ਦੂਸਰੇ ਮੁਲਕ ਦੇ ਲੋਕਾਂ ਨਾਲ ਤੁਸੀਂ ਮੁਕਾਬਲਾ ਕਰ ਰਹੇ ਜੇ, ਇੱਕ ਸਰਹੱਦ ਤੋਂ ਦੂਜੀ ਸਰਹੱਦ ਵਿੱਚ ਜਾਣ ਵਾਸਤੇ ਜਦੋਂ ਅਸੀਂ ਨਿਰਵਿਘਨ ਜਾਂਦੇ ਸਾਂ, ਮਤਲਬ ਇੰਨੀ ਬੈਰੀਕੇਡਿੰਗ ਕਦੀ ਤੁਸੀਂ ਦਰਸ਼ਕ ਦੀ ਵੇਖੀ ਆ? ਜੋ ਹਾਲ ਉਹਨਾਂ ਨੇ ਬਣਾ ਦਿੱਤਾ, ਮਤਲਬ ਆਪਾਂ ਇੰਨਾ ਜ਼ੁਲਮ ਥੋੜੀ ਕਰ ਸਕਦੇ ਹਾਂ। ਕੀ ਕਿਸਾਨ ਮੰਗ ਕੀ ਰਹੇ ਨੇ ਭਾਈ? ਤੁਹਾਡੇ ਕੋਈ ਐਮ ਪੀ ਦੀ ਸੀਟ ਮੰਗ ਰਹੇ ਨੇ? ਉਹ ਤੁਹਾਡੇ ਕੋਈ ਰਾਜ ਸਭਾ ਚ ਸਦੱਸਤਾ ਮੰਗ ਰਹੇ ਨੇ? ਆਪਣੀਆਂ ਪੈਂਡਿੰਗ ਮੰਗਾਂ ਜਿਹੜੀਆਂ ਤੁਸੀਂ ਮੰਗ ਕੇ ਮੰਨ ਕੇ ਗਏ ਸੀ ਪਿਛਲੀ ਵਾਰੀ, ਮੰਨ ਕੇ ਗਏ ਉਹ ਨੀ ਤੁਸੀਂ ਪੂਰੀਆਂ ਕਰ ਸਕਦੇ, ਤੇ ਫਿਰ ਤੁਸੀਂ ਕਰੋਗੇ ਤੇ ਕਰੋਗੇ ਕੀ? ਫਿਰ ਐਡੇ ਐਡੇ ਕਿਲ ਕੱਟਦੇ ਨੇ, ਫਿਰ ਪਾਣੀ ਦੀ ਵਿਚਾਰਾ, ਫਿਰ ਵਾਟਰ ਕੈਨਨ, ਮਤਲਬ ਫਿਰ ਆਪਣੇ ਸਾਡੇ ਕਿਸਾਨ ਵਿਚਾਰੇ ਸ਼ਹੀਦ ਹੋ ਜਾਣਗੇ। ਇਹ ਸੈਂਟਰ ਸਰਕਾਰ ਮੇਰੇ ਸਮਝ ਨਹੀਂ ਆਉਂਦਾ, ਮੈਂ ਤੇ ਮੇਰੀ ਬੁੱਧੀ ਤੱਕ ਸੋਚ ਸਕਦੀ ਹੈ ਵੀ ਇਹਨਾਂ ਦੀ ਕੀ ਸਟ੍ਰੈਟਜੀ ਆ, ਵੀ ਇਹ ਕਿਸ ਤਰੀਕੇ ਨਾਲ ਸੋਚਦੇ ਨੇ। ਇਲੈਕਸ਼ਨ ਤੇ ਇੱਕ ਬੰਨੇ ਰਹਿ ਗਈ, ਅੰਨਦਾਤਾ ਜੇ ਕਿੱਧਰ ਕੱਲ ਨੂੰ ਬੈਰੀਕੇਡਿੰਗ ਕਰ ਦੂਗਾ ਫਿਰ ਇਹ ਕੀ ਕਰਨਗੇ? ਅੰਨਦਾਤਾ ਜੇ ਬੈਰੀਕੇਡਿੰਗ ਕਰ ਦੂਗਾ ਵੀ ਸਾਡਾ ਦੇ ਪੰਜਾਬ ਹਰਿਆਣਾ ਸਭ ਤੋਂ ਜ਼ਿਆਦਾ ਫਸਲ ਲਗਾਉਂਦਾ, ਸਭ ਤੋਂ ਜ਼ਿਆਦਾ ਕਣਕ, ਸਭ ਤੋਂ ਜ਼ਿਆਦਾ ਝੋਨਾ ਇੱਥੋਂ ਹੁੰਦਾ। ਵੇਖੋ ਤੁਹਾਡਾ ਐਂਕਰ ਵੀ ਇੱਕ, ਮੈਨੂੰ ਲੱਗਦਾ ਉੱਥੇ ਕਿਸੇ ਚੈਨਲ ਦਾ ਕ੍ਰਿਸ਼ਨ ਸਿੰਘ ਆ, ਉਹ ਵਿਚਾਰਾ ਫਿੱਟਡ ਹੋ ਗਿਆ, ਮੈਂ ਵੇਖਿਆ ਇੰਨਾ ਵੱਡਾ ਉਹਦੇ ਕੱਟ ਪੈ ਗਿਆ। ਪੱਤਰਕਾਰ ਵਿਚਾਰੇ ਆਪਣੀ ਡਿਊਟੀ ਕਰਨ ਵੇਲੇ ਵੀ ਫਿੱਟਡ ਹੋਣੇ ਨੇ, ਮੰਗ ਕੀ ਰਹੇ ਨੇ? ਕੇਸ ਵਾਪਸ ਕਰ ਲਓ ਜਿਹੜੇ ਲਏ ਸੀ, ਕਹਿੰਦੇ ਸੀ ਕਰ ਲਾਂਗੇ ਪਿਛਲੀ ਵਾਰੀ। ਹੁਣ ਇਹਨਾਂ ਨੂੰ ਮੀਟਿੰਗਾਂ ਦਾ ਚੇਤਾ ਆ ਗਿਆ, ਦੇਖੋ ਦਰਸ਼ਨ ਜੀ ਹੁਣ ਮੀਟਿੰਗਾਂ ਦਾ ਚੇਤਾ ਆ ਗਿਆ, ਹੁਣ ਦਵਾ ਦਵ ਕਹਿੰਦੇ ਜੀ ਇੰਨੀ ਨੂੰ ਕਿਤੇ ਕਰ ਲਓ, 12 ਨੂੰ ਵੀ ਕਰ ਲਓ, ਹੁਣ ਇਹਨੇ ਮੰਤਰੀ ਇਹਨਾਂ ਦੇ ਭੱਜੇ ਆਣ ਡੇ। ਬਈ ਤੁਸੀਂ 2 ਸਾਲ ਕਿਉਂ ਨੀ ਕੀਤੀ? ਤੇ ਮੈਂ ਇੱਕ ਕੁਸਚਨ ਸਿੱਧਾ ਬੀਜੇਪੀ ਦਾ ਜੇ ਬੁਲਾਰਦੇ ਭਾਵੇਂ ਸੀਗਾ, ਕੋਈ ਨਾ ਕੋਈ ਉਹਨਾਂ ਸੁਣਦਾ ਹੋਊਗਾ, ਮੈਂ ਦਰਸ਼ਕ ਪੁੱਛਣਾ ਚਾਹੁੰਦਾ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਜਿਹਨਾਂ ਦਾ ਕਹਿੰਦੇ ਜੀ ਡੰਕਾ ਸਾਰੀ ਦੁਨੀਆਂ 'ਚ ਵੱਜਦਾ, ਕੀ ਤੁਹਾਨੂੰ ਕਿਸਾਨਾਂ ਨਾਲ ਗੱਲ ਕਰਨ ਦਾ ਸਮਾਂ ਹੀ ਹੈ ਨੀ? ਤੁਸੀਂ ਬਾਹਰ ਚਲੇ ਜਾਂਦੇ ਜਾਂ ਤੁਸੀਂ ਦੁਬਈ ਗਏ ਜੇ, ਆਪਣੇ ਦੇਸ਼ 'ਚ ਤੁਹਾਡੇ ਹਾਲਾਤ ਕੀ ਨੇ? ਤੁਸੀਂ ਉਹਨਾਂ ਨਾਲ ਗੁਜ਼ਾਰਾ, ਤੁਸੀਂ ਉਹਨਾਂ ਨਾਲ ਗੱਲਬਾਤ ਕਿਉਂ ਨਹੀਂ ਕਰਦੇ? ਟੇਬਲ ਟਾਕ ਕਿਉਂ ਨਹੀਂ ਕਰਦੇ? ਤੁਹਾਡੇ ਮੰਤਰੀ ਕਹਿੰਦੇ ਆ ਗੱਲਬਾਤ ਨਾਲ ਹੀ ਹੱਲ ਨਿਕਲੂਗਾ, ਤੇ ਤੁਸੀਂ ਉਹਨਾਂ ਨੂੰ ਬੁਲਾ ਕੇ ਗੱਲ ਨਹੀਂ ਸੁਣ ਸਕਦੇ? ਤੁਸੀਂ ਦੇਸ਼ਾਂ ਵਿਦੇਸ਼ਾਂ ਚੱਲ ਜਾਂਦੇ ਜੇ, ਤੁਸੀਂ ਸਰਬ ਧਰਮ ਦੇ ਲੋਕਾਂ ਨੂੰ ਬੁਲਾ ਲੈਂਦੇ ਜੇ, ਤੇ ਸਾਡੇ ਅੰਨਦਾਤਾ ਨਾਲ ਇੰਨਾ ਬੇਮੁਖੀ ਤੁਸੀਂ ਕਹੋਗੇ ਜੀ? ਇਹ ਦਰਸ਼ਨ ਜੀ ਗੱਲ ਜਿਹੜੀ ਹੈ ਬਿਲਕੁਲ ਠੀਕ ਨਹੀਂ ਗੀ, ਇਹਨੂੰ ਠੀਕ ਕਰਨਾ ਪਊਗਾ। ਕਾਂਗਰਸ ਜਿਹੜੀ ਆ, ਕਾਂਗਰਸ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਸੀ, ਰਾਜਾ ਵੜਿੰਜੋ ਵੀ ਬਿਆਨ ਦਿੱਤਾ ਅਸੀਂ ਇਹਨਾਂ ਦੇ ਨਾਲ ਖੜੇ ਆ, ਅੱਜ ਰਾਹੁਲ ਗਾਂਧੀ ਜੀ ਨੇ ਵੀ ਕਹਿਤਾ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਇਨ ਬਿਨ ਜਿਹੜੀ ਆ ਉਹ ਜਦੋਂ ਸਾਡੀ ਸਰਕਾਰ ਹੋਗੀ ਲਾਗੂ ਕਰਾਂਗੇ, ਅਸੀਂ ਤਾਂ ਹਮੇਸ਼ਾ ਇਹਨਾਂ ਦੇ ਨਾਲ ਹੀ। ਅੱਜ ਵੀ ਉਹਨਾਂ ਨੇ ਆਪਣੀ ਕਿਸਾਨ ਜਿਹੜੇ ਰੁਕੀ ਸੀ ਹਾਲਾਤ ਵੱਧ ਤੋਂ ਬਦਤਰ ਹੁੰਦੇ ਜਾ ਰਹੇ ਨੇ, ਤੇ ਇਹ ਜੋ ਹਾਲਾਤ ਬਣੇ ਨੇ ਇਹਦੇ ਲਈ
सीधे जा सीधे रूप से आप की कहना सीधे रूप दे विच ही केंद्र सरकार जिम्मेवार है क्योंकि उसने कई वादे किए वादे करके वह वारी वारी मुकरती रही है। तो इस समय भी जेडे किसान दियां बहुत सारिया मंगा ने जिहड़ियां मनिया हुई ने वह भी नहीं मनिया जा रही। आम आदमी पार्टी का की स्टैंड है इस संबंध च? देखो दर्शक जी, आम आदमी पार्टी अज बड़ा दुख का आभार करती है जो जो कुछ खनौरी विच हो रहा है, जो कुछ शंभू विच हो रहा है, जिस तरीके नाल हो रहा है, उन्हां किसानां नूं टारगेट कर रही है पुलिस जिन्हां ने किसी वेले देश नूं अन्नदाता बनाया, देश नूं बाहरले मुल्कां ते निर्भर होया होया सी देश। जदों किसी भारत के प्रधानमंत्री दियां मिंटां कढ़ाउणियां हुंदियां सी तां अमरीका जिहड़ी कणक भेजदा हुंदा सी उहदी बंदरगाह ते दो चार दिन अपनियां शिपां नूं कह दिंदा सी, समुंदरी जहाजा नूं कह दिंदा सी कि अजे तुरियो ना, ते प्रधानमंत्री नूं इह कहना पैंदा सी कि साडे भुखमरी फैल जूगी। अज तुसीं देखो उन्हां किसानां नूं बीजेपी दी हरियाणा सरकार अथरू गैस दे गोली नहीं सिट रही, मैनूं हुण रिपोर्ट मिली है कि रबड़ दियां गोलियां चलाईयां गईयां। दर्शक जी, रबड़ दियां गोलियां जिन्हां नूं इंटरनेशनल लैवल ते भी रोकिया गया है, सीरियस इंजरीज कर दिंदी है। हुण तुसीं देखो कि तुसीं पंजाब दे किसान नूं तुसीं उहदी अणख नूं ललकार के तुसीं उहनूं कोई चॉइस नहीं दे रहे और तुसीं पंजाबियां नाल फिर तो उहो जिहा दुरव्यवहार कर रहे हो कि सारा पंजाब मेरे ख्याल नाल अज देख के हैरान होगा कि इन्नियां कुर्बानियां असीं इस देश लई क्यों कीतियां। असीं इहदे पिछे अपने नौजवान शहीद कराए ते अज साडे बहादुर किसानां नाल की वितकरा की किहो जिहा बिहेवियर कीता जा रहा है। दर्शक जी, पंजाब एंड हरियाणा हाई कोर्ट दे विच अज सुनवाई सी जिथे जजा ने यह कहा कि बल प्रयोग सिर्फ लास्ट रिजॉर्ट है, तुसी किसानां नूं जान क्यों नहीं दे रहे। उन्होंने पूछा कि तुसी किसानां नूं जान क्यों नहीं दिता जा रहा और हाई कोर्ट ने कहा कि असी स्थिति ते नजर रख रहे हैं कि तुसी जिहड़ा मतलब धक्का हो रहा है। हाई कोर्ट ने टिप्पणी की है कि कृपा करके बल प्रयोग ना करो, गलबात ना मसले सुलझाओ। साडे मुख्यमंत्री जी ने पहलकदमी की, भगवंत मान जी ने कहा केंद्र नूं कहा कि रब दे वास्ते तुसीं गलबात कर लो किसानां नाल, कदे ओपोजिशन दे मतलब विरोधी सरकार दे खिलाफ धरना लगन जा रहा होवे तां कदे कोई नहीं रोकदा, पर सानूं पता कि साडे किसान साडे अपने ने, असीं उहदे करके असीं विच पै के गलबात करवाउण दी कोशिश कीती। पर केंद्र दा रवैया जिहड़ा हिटलर शाही नादर शाही बन चुका है, अज मैं पुछना चाहुंदा है कि मोदी जी तुसीं उहनां किसानां नूं सजा दे रहे हो जिहड़े किसान 80 करोड़ हिंदुस्तानियां वास्ते चावल ते कणक पैदा करदा है। कल नूं जिस दिन पंजाब ने फैसला कर लिया कि असीं झोना नहीं लावांगे ਤਾਂ ਤੁਸੀਂ ਦੱਸੋ ਦੇਸ਼ ਦੀ ਹਾਲਤ ਕੀ ਹੋਊਗੀ। ਮੈਂ ਤੁਹਾਨੂੰ ਇਹ ਕਹਿੰਦਾ ਕਿ ਬੀਜੇਪੀ ਦੀ ਸਰਕਾਰ ਨੂੰ ਇਸ ਤਰੀਕੇ ਨਾਲ ਜ਼ੁਲਮ ਨਹੀਂ ਕਰਨਾ ਚਾਹੀਦਾ, ਇਹ ਬਹੁਤ ਮੰਦਭਾਗੀ ਗੱਲ ਹੈ ਔਰ ਜਿਸ ਤਰ੍ਹਾਂ ਨਾਲ ਹਾਲਾਤ ਚੱਲ ਰਹੇ ਨੇ ਇਹ ਵੀ ਸਾਨੂੰ ਬਹੁਤ ਡਰ ਹੈ ਕਿ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ। ਦਰਸ਼ਕ ਜੀ, ਸਿੱਧੀਆਂ ਗੋਲੀਆਂ ਮਾਰ ਰਹੇ ਨੇ, ਸਿੱਧੇ ਗੈਸ ਸਿੱਟ ਰਹੇ ਨੇ, ਬਿਨਾਂ ਸੋਚੇ ਸਮਝੇ ਤਸ਼ੱਦਦ ਕਰ ਰਹੇ ਨੇ ਔਰ ਕਿਸਾਨਾਂ ਦਾ ਜੋ ਵੀ ਨੁਕਸਾਨ ਹੁੰਦਾ ਤਾਂ ਪੰਜਾਬ ਦਾ ਹਾਲਾਤ ਖਰਾਬ ਹੋਣ ਦੀ ਉਹਦੇ ਵਿੱਚ ਸਮਰੱਥਾ ਹੈ। ਅੱਜ ਇਕੱਲੇ ਕਿਸਾਨ ਨਹੀਂ, ਅੱਜ ਪੰਜਾਬ ਜਿਹੜਾ ਬੜੀ ਮੁਸ਼ਕਲ ਨਾਲ ਵਾਪਸ ਮੇਨ ਧਾਰਾ ਵਿੱਚ ਆਇਆ ਹੈ। ਬੱਬੀ ਬਲ ਜੀ, ਇਕੱਲੇ ਹਾਲਾਤ ਪੰਜਾਬ ਦੇ ਖਰਾਬ ਨਹੀਂ ਹੋਣ ਵਾਲੇ ਹੈਗੇ, ਜਿਹੜਾ ਹਾਲਾਤ ਬਣੇ ਹੋਏ ਨੇ ਉਸ ਤੋਂ ਤਾਂ ਇਹ ਲੱਗਦਾ ਹੈ ਕਿ ਪੂਰੇ ਹਿੰਦੁਸਤਾਨ ਦੇ ਹਾਲਾਤ ਖਰਾਬ ਹੋ ਜਾਣਗੇ। ਜਿਹੜੇ ਢੰਗ ਦੇ ਨਾਲ ਮੋਦੀ ਸਰਕਾਰ ਚੱਲ ਰਹੀ ਹੈ, ਕਿਸਾਨਾਂ ਨੂੰ ਟਾਰਗੇਟ ਕਰ ਰਹੀ ਹੈ। ਪਠਾੜੂ ਸਾਹਿਬ, ਤੁਸੀਂ ਬੱਬੀ ਬਾਦਲ ਜੀ ਦੀ ਗੱਲ ਵੀ ਸੁਣੀ ਹੈ, ਸੇਖੋਂ ਸਾਹਿਬ, ਸੰਧੂ ਸਾਹਿਬ, ਰੁਪਾਣਾ ਜੀ ਦੀ ਗੱਲਬਾਤ ਸੁਣੀ ਹੈ, ਤੇ ਇਸ ਸਮੇਂ ਅਕਾਲੀ ਦਲ ਤੁਹਾਨੂੰ ਪਤਾ ਹੀ ਹੈ ਕਿ
ਤੁਹਾਨੂੰ ਖੁਦ ਵੀ ਪਤਾ ਹੈ ਕਿ ਇੱਕ ਸਮੇਂ ਸੀਗਾ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਚੱਲਦਾ ਸੀਗਾ ਤੇ ਖੇਤੀ ਕਾਨੂੰਨਾਂ ਕਰਕੇ ਹੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਟੁੱਟਿਆ ਸੀਗਾ। ਇਸ ਸਮੇਂ ਭਾਰਤੀ ਜਨਤਾ ਪਾਰਟੀ ਨੇ ਕੇਂਦਰ ਸਰਕਾਰ ਨੇ ਕਿਸਾਨਾਂ ਪ੍ਰਤੀ ਜਿਹੜਾ ਰੁੱਖ ਅਪਣਾਇਆ ਹੋਇਆ ਉਸ ਮਾਮਲੇ ਦੇ ਵਿੱਚ ਅਕਾਲੀ ਦਲ ਦਾ ਕੀ ਸਟੈਂਡ ਹੈ? ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂ ਕਿ ਜਿਹੜੀ ਸੰਧੂ ਸਾਹਿਬ ਨੇ ਗੱਲ ਆਖੀ ਨਾ ਉਹ ਬਹੁਤ ਵਧੀਆ ਗੱਲ ਆਖੀ ਉਹਨਾਂ ਨੇ ਕਿ ਅੱਜ ਪੋਲੀਟੀਕਲ ਪਾਰਟੀਆਂ ਜਾਂ ਆਪਾਂ ਨੂੰ ਆਪਣੇ ਆਪਣੇ ਏਜੰਡੇ ਇੱਕ ਪਾਸੇ ਰੱਖ ਕੇ ਇੱਕ ਵਾਰ ਇਹ ਗੱਲ ਕਰਨੀ ਚਾਹੀਦੀ ਹੈ ਕਿ ਅੱਜ ਆਪਾਂ ਪੰਜਾਬ ਜਿੱਥੋਂ ਤੱਕ ਗੱਲ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਆਪਾਂ ਸਭ ਨੂੰ ਪਤਾ ਕਿ ਕਿਸਾਨਾਂ ਦੀ ਪਾਰਟੀ ਮੰਨੀ ਗਈ ਆ। ਕਿਸਾਨਾਂ ਵਾਸਤੇ ਅੱਜ ਤੱਕ ਜੋ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੀਤਾ ਕਿਸਾਨਾਂ ਵਾਸਤੇ, ਚਾਹੇ ਕਿਸਾਨ ਦਾ ਟਰੈਕਟਰ ਗੱਡਾ ਘੋਸ਼ਿਤ ਕਰਨਾ ਹੋਵੇ, ਚਾਹੇ ਖਾਲੇ ਬਣਾਉਣ ਦੀਆਂ ਗੱਲਾਂ ਹੋਣ, ਟਿਊਬਵੈਲ ਕਨੈਕਸ਼ਨਾਂ ਦੀਆਂ ਗੱਲਾਂ ਹੋਣ, ਚਾਹੇ ਮੰਡੀਕਰਨ ਬੋਰਡ ਦੀ ਮੰਡੀਆਂ ਬਣਾਉਣੀਆਂ ਹੋਣ, ਸੋ ਉਹ ਗੱਲਾਂ ਦੇਖੋ ਪਿੱਛੇ ਰਹਿ ਗਈਆਂ, ਬਹੁਤ ਦੂਰ ਦੀਆਂ ਗੱਲਾਂ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਔਰ ਆਪਾਂ ਦੇਖਿਆ ਪਿੱਛੇ ਜਦੋਂ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਭਾਰਤੀ ਜਨਤਾ ਪਾਰਟੀ ਨਾਲ ਸੀ, ਜਿਵੇਂ ਕਿ ਬੱਬੀ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਉੱਥੇ ਮੀਟਿੰਗ ਦੇ ਵਿੱਚ ਕਿ ਇਹਨਾਂ ਦੀ ਗੱਲ ਮੰਨ ਲਓ, ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਬਾਦਲ ਨੇ ਵੀ ਕੋਸ਼ਿਸ਼ਾਂ ਕੀਤੀਆਂ ਉਦੋਂ ਕਿ ਭਾਈ ਇਹਨਾਂ ਦੀਆਂ ਗੱਲਾਂ ਸੁਣੀਆਂ ਜਾਣ, ਇਹਨਾਂ ਦੀਆਂ ਜਿਹੜੀਆਂ ਸ਼ਰਤਾਂ ਉਹ ਮੰਨੀਆਂ ਜਾਣ, ਇਹਨਾਂ ਨੂੰ ਵਿੱਚ ਲੈ ਕੇ, ਜੋ ਉਦੋਂ ਉਸ ਵਕਤ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਜਿਹੜਾ ਸੋਚਿਆ ਕਿਸਾਨਾਂ ਦੇ ਨਾਲ ਖੜਨ ਦੀ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਕੀਤੀ, ਆਪਣੀ ਵਜ਼ੀਰੀ ਵੀ ਛੱਡੀ, ਸਮਝੌਤਾ ਵੀ ਛੱਡਿਆ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕ ਮੁੱਦਿਆਂ ਤੇ ਗੱਲ ਕਰਦੇ ਆ। ਅਗਰ ਪੰਜਾਬ ਦੇ ਮੁੱਦੇ ਹੱਲ ਨਹੀਂ ਕਰੇਗੀ ਕੋਈ ਵੀ ਕੇਂਦਰ ਸਰਕਾਰ, ਤਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਨਾਲ, ਪੰਜਾਬ ਦੇ ਕਿਸਾਨ ਨਾਲ, ਪੰਜਾਬ ਨਾਲ ਖੜੇਗਾ, ਨਾ ਕਿ ਦੂਸਰੇ ਪਾਸੇ ਕਿਸੇ ਦੀ ਗੱਲ ਕਰੇਗਾ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਕਲੀਅਰ ਸਟੈਂਡ ਹੈ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕਿਸਾਨਾਂ ਨਾਲ ਸੀ, ਅੱਜ ਵੀ ਕਿਸਾਨਾਂ ਨਾਲ ਹੈ। ਉਦੋਂ ਤਾਂ ਸਮਝੌਤਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਸਮਝੌਤਾ ਛੱਡਦਾ, ਹੁਣ ਤਾਂ ਸਾਡਾ ਸ਼੍ਰੋਮਣੀ ਅਕਾਲੀ ਦਲ ਸਮਝੌਤਾ ਹੀ ਕੋਈ ਨਹੀਂ, ਸਾਡਾ ਸਿੱਧਾ ਹੀ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਹਿੱਤ ਦੇ ਵਿੱਚ ਖੜ ਗਏ ਸੀ। ਜਿੱਥੇ ਵੀ ਸਾਡੀ ਲੋੜ ਪਏਗੀ ਸ਼੍ਰੋਮਣੀ ਅਕਾਲੀ ਦਲ ਨੂੰ, ਜਦੋਂ ਵੀ ਕੋਈ ਡਿਊਟੀ ਲੱਗੇਗੀ, ਜਦੋਂ ਵੀ ਆਵਾਜ਼ ਵੱਜੇਗੀ, ਤਾਂ ਹੁਮ ਹਮਾ ਕੇ ਜਾਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ, ਜੋ ਅੱਜ ਵੀ ਕਿਸਾਨ ਨੇ, ਬਹੁਤੇ ਵਰਕਰ ਕਿਸਾਨ ਨੇ, ਕਿਸਾਨ ਅੱਜ ਵੀ ਜਿਹੜੇ ਹੈਗੇ ਆ ਉਹ ਜਾ ਰਹੇ ਨੇ ਤੇ ਆਪਣਾ ਜਿਹੜਾ ਹੈਗਾ ਉੱਥੇ ਵਿਰੋਧ ਦਰਜ ਕਰਾ ਰਹੇ ਨੇ। ਠੀਕ ਹੈ ਪਠਾਨ ਸਾਹਿਬ, ਇਹ ਇੱਕ ਚੰਗੀ ਗੱਲ ਹੈ ਕਿ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਸਾਰਿਆਂ ਨੂੰ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਸਮੇਂ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਕਿਸਾਨ ਹਿੰਦੁਸਤਾਨ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇਹ ਗੱਲ ਭੁੱਲ ਜਾਂਦੀ ਹੈ। ਤੇ ਇਸ ਜਿਹੜੇ ਮੁੱਦੇ ਦੇ ਉੱਤੇ ਆਪਾਂ ਚਰਚਾ ਜਾਰੀ ਰੱਖਾਂਗੇ। ਹੁਣ ਬ੍ਰੇਕ ਦਾ ਇੱਕ ਸਮਾਂ ਹੋ ਰਿਹਾ, ਲੈਣੇ ਇੱਕ ਬ੍ਰੇਕ। ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਰੁਪਾਣਾ ਜੀ, ਤੁਸੀਂ ਹੁਣ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ ਜਾ ਕੇ ਆਏ, ਖਨੌਰੀ ਬਾਰਡਰ ਤੇ ਵੀ ਜਾ ਕੇ ਆਏ, ਇਸ ਤੋਂ ਪਹਿਲਾਂ ਤੁਸੀਂ ਪਿੰਡਾਂ ਦੇ ਵਿੱਚ ਵੀ ਦੌਰਾ ਕੀਤਾ ਕਿ ਪਿੰਡਾਂ ਦੇ ਜਿਹੜੇ ਕਿਸਾਨ ਸੀਗੇ ਉਹ ਕਿਹੜੇ ਢੰਗ ਦੇ ਨਾਲ ਲਾਮਬੰਦ ਹੋ ਰਹੇ ਸੀਗੇ, ਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੋਂ ਉੱਥੇ ਡੇਰੇ ਲਾਉਣੇ ਪਏ, ਛਾਉਣੀਆਂ ਲਾਉਣੀਆਂ ਪਈਆਂ ਦਿੱਲੀ ਦੇ ਵਿੱਚ, ਉਸੇ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ? ਦਰਸ਼ਕ ਦੀ ਗੱਲ ਇਹ ਹੈ ਵੀ ਜਿਹੜੇ ਕਿਸਾਨ ਨੇ, ਕਿਸਾਨਾਂ ਦੀਆਂ ਨਾ ਪਿੰਡ ਪੱਧਰੀ ਇੱਕ ਜਥੇਬੰਦੀਆਂ ਬਣੀਆਂ ਹੋਈਆਂ ਨੇ ਹਰ ਪਿੰਡ ਦੇ ਵਿੱਚ, ਬਲਾਕ ਪੱਧਰੀ ਹੈਗੀਆਂ, ਪਿੰਡ ਪੱਧਰ ਤੇ ਆ, ਜ਼ਿਲ੍ਹਾ ਲੈਵਲ ਤੇ ਆ, ਤੇ ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ, ਜੇ ਆਪਾਂ ਦੇਖਿਆ ਜਾਵੇ ਜਦੋਂ 2020-21 ਦਾ ਜਿਹੜਾ ਦਿੱਲੀ ਦੇ ਵਿੱਚ ਜਿਹੜੇ ਬਰੂਹਾਂ ਤੇ ਬੈਠੇ ਸੀ ਉੱਥੇ ਜਿਹੜਾ ਧਰਨਾ ਲੱਗਿਆ ਹੋਇਆ ਸੀਗਾ, ਉਦੋਂ ਤੋਂ ਤਾਂ ਬਹੁਤ ਸਰਗਰਮੀ ਨਾਲ ਮੀਟਿੰਗਾਂ ਸੀ ਜਿਹੜੀਆਂ ਇਹਨਾਂ ਦੀਆਂ ਜਾਰੀ ਸੀਗੀਆਂ। ਤੇ ਆਪਾਂ ਦੇਖਦੇ ਆਏ ਹਾਂ ਕਿ ਉਹਨਾਂ ਜਿਹੜੀਆਂ ਉੱਥੇ ਉਹਨਾਂ ਤੋਂ ਮੰਗਾਂ ਜਿਹੜੀਆਂ ਪੂਰੀਆਂ ਕਰਾਈਆਂ ਸੀਗੀਆਂ ਜਦੋਂ ਬਿੱਲ ਵਾਪਸ ਲਏ ਸੀਗੇ, ਉਹਨਾਂ ਨੂੰ ਲੈ ਕੇ ਲਗਭਗ ਹਰ 2-3 ਮਹੀਨਿਆਂ ਬਾਅਦ
ਜ਼ਿਲ੍ਹਾ ਲੈਵਲ ਤੇ ਕਦੇ ਤਹਿਸੀਲ ਲੈਵਲ ਤੇ ਡਿਪਟੀ ਕਮਿਸ਼ਨਰ ਲੈਵਲ ਤੇ ਇਹਨਾਂ ਦੇ ਜਿਹੜੇ ਮੀਟਿੰਗਾਂ ਧਰਨੇ ਰੈਲੀਆਂ ਹੁੰਦੀਆਂ ਰਹਿੰਦੀਆਂ ਸੀ। ਕਿਸਾਨ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਲਾਮਬੰਦ ਆਉਂਦੇ ਆ ਰਹੇ ਸੀ ਤੇ ਪਰ ਜੇਕਰ ਗੱਲ ਹੁਣ ਆਪਾਂ ਕਰੀਏ ਕਿ 13 ਤਰੀਕ ਦੀ 13 ਤਰੀਕ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਹ ਕਾਫੀ ਜਗ੍ਹਾ ਤੇ ਡਿਵਾਈਡ ਹੋਈਆਂ ਹੋਈਆਂ ਨੇ। ਉਹ ਸਾਰੇ ਆਪਣੇ ਜਿਹੜੇ ਲੀਡਰ ਬੈਠੇ ਆ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਜਿਹੜੇ ਉਗਰਾਹਾਂ ਸਾਹਿਬ ਨੇ ਜੋਗਿੰਦਰ ਸਿੰਘ ਉਗਰਾਹਾਂ ਜੀ ਉਹਨਾਂ ਦੀ ਜਥੇਬੰਦੀਆਂ ਉਹਨਾਂ ਨੇ ਇੱਕ 24 ਤਰੀਕ ਤੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚੇ ਦਾ ਐਲਾਨ ਕੀਤਾ ਹੋਇਆ। ਜਿਹੜਾ SKM ਹੈ ਉਹਨਾਂ ਨੇ 16 ਫਰਵਰੀ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਹੋਇਆ। ਹੁਣ ਜਿਹੜਾ SKM ਗੈਰ ਰਾਜਨੀਤਿਕ ਹੈ ਇਹਨਾਂ ਨੇ ਅੱਜ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ। ਠੀਕ ਹੈ, ਇਹਨਾਂ ਕਰਕੇ ਵੀ ਜਿਹੜੇ ਕਿਸਾਨ ਨੇ ਪਿੰਡ ਪੱਧਰੀ ਮੀਟਿੰਗਾਂ ਸੀ ਇਹਨਾਂ ਕਾਫੀ ਦੇਰ ਤੋਂ ਚੱਲਦੀਆਂ ਆ ਰਹੀਆਂ ਸੀਗੀਆਂ। ਪਰ ਜੇਕਰ ਹੁਣ ਆਪਾਂ ਗੱਲ ਕਰੀਏ ਕਿ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਪਿੰਡ ਪੱਧਰੀ ਲਾਮਬੰਦ ਕਿਵੇਂ ਕੀਤਾ, ਉਹਨਾਂ ਨੂੰ ਹਰ ਪਿੰਡ ਦੇ ਉੱਪਰ ਲਾਮਬੰਦ ਕੀਤਾ ਗਿਆ ਤੇ ਕਿਸਾਨ ਨੇ ਜਿਹੜੇ ਕਿਸਾਨਾਂ ਨੇ ਆਪਣੇ ਹਰ ਟਰੈਕਟਰ ਟਰਾਲੀ ਦੇ ਵਿੱਚ ਇੱਕ ਟਰੈਕਟਰ ਦੇ ਪਿੱਛੇ 2-2, 3-3 ਟਰਾਲੀਆਂ ਪਾਈਆਂ ਹੋਈਆਂ ਸੀ। ਕਈ ਟਰੈਕਟਰਾਂ ਦੇ ਪਿੱਛੇ ਇੱਕ ਟਰਾਲੀ ਤੇ ਇੱਕ ਪਾਣੀ ਦਾ ਜਿਹੜਾ ਟੈਂਕਰ ਹੈਗਾ ਉਹ ਨਾਲ ਲਾਇਆ ਹੋਇਆ ਸੀਗਾ। ਜਿਹੜਾ ਰਾਸ਼ਨ ਸੀਗਾ ਉਹ ਐਜ਼ ਇਟ ਇਜ਼ ਗੱਡੀਆਂ ਦੇ ਵਿੱਚ ਆਪਣੇ ਟਰਾਲੀਆਂ ਵਿੱਚ ਪੈਕ ਕੀਤਾ ਹੋਇਆ ਸੀ। ਪਰ ਜੋ ਰਾਤ ਦਾ ਸੀਗਾ, ਰਾਤ ਦਾ ਖਾਣਾ ਸੀ ਜਿਹੜਾ ਉਹ ਕਿਸੇ ਗੁਰਦੁਆਰਾ ਸਾਹਿਬ ਵੱਲੋਂ ਸੀਗਾ। ਕਈ ਜਿਹੜੇ ਇਲਾਕੇ ਜਿੱਥੇ ਕਿਸਾਨ ਰੁਕੇ ਸੀਗੇ, ਮੰਨ ਲਓ ਜੇ ਆਪਾਂ ਸੰਗਰੂਰ ਨੂੰ ਜਾਈਏ ਮਹਿਲਾ ਚੌਂਕ ਹੈ ਤਾਂ ਮਹਿਲਾ ਚੌਂਕ ਦੀ ਜਿਹੜੀ ਸੰਗਤ ਹੈਗੀ ਆ ਉੱਥੋਂ ਦੇ ਜਿਹੜੇ ਕਿਸਾਨ ਨੇ ਪਿੰਡ ਦੇ, ਉਹਨਾਂ ਕਿਸਾਨਾਂ ਨੇ ਪਿੰਡ ਦੇ ਕਿਸਾਨਾਂ ਲਈ ਉਹਨਾਂ ਨੂੰ ਲੰਗਰ ਦਿੱਤਾ ਹੋਇਆ ਸੀਗਾ। ਬਕਾਇਦਾ ਉਹਨਾਂ ਨੇ ਅਨਾਊਂਸਮੈਂਟ ਕੀਤੀ ਸੀਗੀ 2 ਘੰਟੇ ਪਹਿਲਾਂ ਕਿ ਕੋਈ ਵੀ ਕਿਸਾਨ ਆਪਣਾ ਲੰਗਰ ਨਾ ਬਣਾਵੇ, ਉਹਨਾਂ ਦਾ ਅੱਜ ਦਾ ਸ਼ਾਮ ਦਾ ਤੇ ਕੱਲ੍ਹ ਸਵੇਰ ਦਾ ਜਿਹੜਾ ਲੰਗਰ ਹੋਊਗਾ 12 ਦੀ ਰਾਤ ਤੇ 13 ਦੀ ਸਵੇਰ ਦਾ ਜਿਹੜਾ ਲੰਗਰ ਹੈ ਉਹ ਸਾਡੇ ਪਿੰਡ ਵੱਲੋਂ ਹੋਏਗਾ। ਤੇ ਇਹੀ ਚੀਜ਼ ਅਸੀਂ ਹੁਣ ਸ਼ੰਭੂ ਦੇਖੀ ਹੈ ਕਿ ਸ਼ੰਭੂ ਦੇ ਵਿੱਚ ਜਿਹੜਾ ਲੰਗਰ ਚੱਲ ਰਿਹਾ ਸੀ ਉਹ ਆਸ ਪਾਸ ਦੇ ਪਿੰਡਾਂ ਦੇ ਲੋਕ ਸੀ, ਕਿਸਾਨ ਸੀ ਜਿਹੜੇ ਉਹ ਬਣਾ ਕੇ ਲੈ ਕੇ ਆਏ ਹੋਏ ਸੀਗੇ ਤੇ ਉੱਥੋਂ ਦੇ ਜਿਹੜੇ ਕਿਸਾਨ ਆਪਣੇ ਟਰਾਲੀਆਂ ਲੈ ਕੇ ਆ ਰਹੇ ਸੀ ਉਹਨਾਂ ਨੂੰ ਲੰਗਰ ਬਣਾਉਣ ਦੀ ਲੋੜ ਨਹੀਂ ਪਈ। ਹਾਲ ਦੀ ਕੜੀ ਉਹਨਾਂ ਨੂੰ ਲੰਗਰ ਬਣਾਉਣ ਦੀ ਜਾਂ ਲੈ ਕੇ ਆਪਣਾ ਲੰਗਰ ਪੈਕ ਜਿਹੜਾ ਕਿਤੇ ਖੋਲਣ ਦੀ ਲੋੜ ਨਹੀਂ ਪਈ, ਪਿੰਡਾਂ ਦੇ ਲੋਕ ਹੀ ਜਿਹੜੇ ਉਹ ਲੰਗਰ ਲੈ ਕੇ ਆ ਰਹੇ ਸੀ। ਸੋ ਦਰਸ਼ਕ ਜੀ, ਇੱਕ ਮੈਂ ਗੱਲ ਹੋਰ ਕਰਨਾ ਚਾਹੁੰਦਾ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਸੈਂਟਰ ਦੇ ਮਿਨਿਸਟਰ ਹੈ ਜਾਂ ਜਿਹੜੇ ਸੈਂਟਰ ਦੇ ਮੰਤਰੀ ਨੇ ਉਹ ਕਾਫੀ ਦੇਰ ਤੋਂ ਕਹਿੰਦੇ ਆ ਰਹੇ ਨੇ ਕਿ ਅਸੀਂ ਮੀਟਿੰਗ ਲਈ ਸੱਦਾ ਦੇ ਰਹੇ ਹਾਂ, ਮੀਟਿੰਗ ਲਈ ਅਸੀਂ ਤਿਆਰ ਹਾਂ ਜਾਂ ਕਿਸਾਨ ਸਾਡੇ ਨਾਲ ਬੈਠਣ। ਪਰ ਇੱਥੇ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਮੁੱਖ ਮੰਗਾਂ ਨੇ ਨਾ ਕਿਸਾਨਾਂ ਦੀਆਂ 2-3 ਗੱਲਾਂ ਮੰਗਾਂ ਨੇ ਜਿਹੜੀਆਂ, ਉਹਨਾਂ ਵੱਲ ਤਾਂ ਉਹਨਾਂ ਮੰਤਰੀ ਲੀਡਰਸ਼ਿਪ ਜਿਹੜੀ ਹੈਗੀ ਹੈ ਕੇਂਦਰੀ ਉਹਦੇ ਵੱਲੋਂ ਧਿਆਨ ਬਿਲਕੁਲ ਨਹੀਂ ਦਿੱਤਾ ਜਾ ਰਿਹਾ। ਜਿਹੜੀ ਰਾਤ ਮੀਟਿੰਗ ਸੀਗੀ, ਹੁਣ ਰਾਤ ਮੀਟਿੰਗ ਦਾ ਇੱਕ ਅਫਵਾਹ ਬੜੀ ਵੱਡੀ ਫੈਲਾਈ ਜਾ ਰਹੀ ਹੈ ਕਿ ਅਸੀਂ ਕਿਸਾਨਾਂ ਦੀਆਂ ਮੀਟਿੰਗਾਂ ਜਿਹੜੀਆਂ ਮੰਗਾਂ ਮੰਨ ਲਈਆਂ ਸੀ ਪਰ ਫਿਰ ਵੀ ਕਿਸਾਨ ਬਾਹਰ ਨਿਕਲ ਕੇ ਨਹੀਂ, ਜਿਹੜੀਆਂ ਮੁੱਖ ਮੰਗਾਂ ਸੀਗੀਆਂ ਉਹ ਤਾਂ ਮੰਗੀਆਂ ਹੀ ਨਹੀਂ ਹੈਗੀਆਂ। ਹੁਣ ਰਾਤ ਦੀ ਮੀਟਿੰਗ ਦੇ ਵਿੱਚ ਜਿਹੜੀਆਂ 5-6 ਮੰਗਾਂ ਸੀਗੀਆਂ ਉਹਦੇ ਵਿੱਚ ਇੱਕ ਤਾਂ ਸੀਗਾ ਕਿ ਜਿਹੜਾ ਪਹਿਲਾ ਅੰਦੋਲਨ ਸੀਗਾ ਦਿੱਲੀ ਦਾ ਉਹਦੇ ਜਿਹੜੇ ਕੇਸ ਨੇ ਉਹਨਾਂ ਦੀ ਵਾਪਸੀ, ਤਾਂ ਉਦੋਂ ਕਿਸਾਨਾਂ ਰਾਤ ਮੰਤਰੀਆਂ ਨੇ ਕਹਿਤਾ ਸੀ ਠੀਕ ਆ ਵਾਪਸੀ ਹੋ ਜਾਣਗੇ। ਕਈ ਬਹੁ ਗਿਣਤੀ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ ਉਹ ਦਿੱਲੀ ਦੀਆਂ ਵੱਖ ਵੱਖ ਜਿਹੜੇ ਉੱਥੋਂ ਦੇ ਥਾਣੇ ਨੇ ਉਹਨਾਂ ਵਿੱਚ ਬੰਦ ਨੇ, ਉਹ ਵੀ ਕਹਿਤਾ ਠੀਕ ਹੈ ਜੀ ਉਹ ਵਾਪਸ ਹੋ ਜਾਣਗੇ। ਉਸ ਤੋਂ ਇਲਾਵਾ ਇੱਕ ਉਹਦੇ ਵਿੱਚ ਇੰਪੋਰਟ ਡਿਊਟੀ ਵਾਲਾ ਮਾਮਲਾ ਸੀ ਜਿਹੜਾ ਦਿੱਲੀਆਂ ਦੇ, ਉਹ ਵੀ ਕਹਿੰਦੇ ਜੀ ਵਾਪਸ ਹੋ ਜਾਊਗਾ। ਇਸ ਤੋਂ ਬਾਅਦ ਇੱਕ ਜਿਹੜੀਆਂ ਕਾਫੀ ਜਿਹੜੀਆਂ ਹੈਗੀਆਂ ਲਖੀਮਪੁਰ ਖੀਰੀ ਜਿਹੜੇ ਉੱਥੇ ਦੇ ਪੀੜਿਤ ਨੇ ਉਹਨਾਂ ਨੂੰ ਮੁਆਵਜ਼ਾ ਦੇਣਾ ਸੀਗਾ, ਉਹ ਵੀ ਕਹਿੰਦੇ ਜੀ ਠੀਕ ਹੈ ਦਿੱਤਾ ਜਾਏਗਾ। ਪਰ ਜਿਹੜੀਆਂ ਕਿਸਾਨ ਦੀਆਂ ਮੁੱਖ ਮੰਗਾਂ ਸੀਗੀਆਂ MSP ਗਰੰਟੀ ਜੋ, ਉਹਦੇ ਉੱਪਰ ਕੋਈ ਉਹਨਾਂ ਦੀ ਸਹਿਮਤੀ ਨਹੀਂ ਬਣੀ। ਤੇ ਇੱਕ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਇੱਕ ਉਹ ਇੱਕ ਕਰਜ਼ਾ ਮਾਫੀ ਜਿਹੜੀ ਸੰਪੂਰਨ ਕਰਜ਼ਾ ਮਾਫੀ ਆ, ਇਹ ਤਿੰਨੋਂ ਮੰਗਾਂ ਦੇ ਉੱਪਰ ਪੇਚ ਫਸਿਆ ਰਿਹਾ। ਰਾਤ ਮੰਤਰੀ 2 ਬੈਠੇ ਸੀ ਸੈਂਟਰ ਦੇ, ਉਹਨਾਂ ਕੋਲ ਪੂਰੀ ਪਾਵਰ ਸੀ। ਠੀਕ ਹੈ ਰੁਪਾਣਾ ਜੀ, ਰੁਪਾਣਾ ਜੀ ਫੇਰ ਆਉਂਦੇ ਆ। ਸੰਧੂ ਸਾਹਿਬ, ਖਾਸ ਤੌਰ ਤੇ ਜਦੋਂ ਘੱਟੋ ਘੱਟ ਸਮਰਥਨ ਮੁੱਲ ਦੀ ਗੱਲ ਆਉਂਦੀ ਹੈ ਤੇ ਉਸ ਸੰਬੰਧ ਵਿੱਚ ਕਿਸਾਨਾਂ ਦਾ ਕਹਿਣਾ ਇਹ ਹੈ ਕਿ ਇਸ ਨੂੰ ਕਾਨੂੰਨੀ ਰੂਪ ਦੇ ਵਿੱਚ ਮਾਨਤਾ ਦਿੱਤੀ ਜਾਵੇ। ਜੇਕਰ ਕੱਲ ਨੂੰ ਇੰਡੀਆ ਗਠਜੋੜ ਦੀ ਸਰਕਾਰ ਬਣਦੀ ਹੈ ਜਾਂ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਜਿਹੜੀਆਂ ਜਿਹੜੀਆਂ ਮੰਗਾਂ ਇਸ ਸਮੇਂ ਕਿਸਾਨਾਂ ਦੀ ਹਨ, ਕੀ ਜਿਹੜੀ ਤੁਹਾਡੀ ਸਰਕਾਰ ਜੇ ਬਣਦੀ ਹੈ ਤਾਂ ਇਹ ਮੰਗਾਂ ਮੰਨ ਲਈਆਂ ਜਾਣਗੀਆਂ? ਦੇਖੋ ਦਰਸ਼ਕ ਜੀ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਵੀ ਅੱਜ ਹੀ ਰਾਹੁਲ ਗਾਂਧੀ ਜੀ ਨੇ ਆਪਣੀ ਸਪੀਚ ਕਿਹਾ ਵੀ ਅਸੀਂ ਜਿਹੜੀ MSP ਦੀ ਗਰੰਟੀ ਦਿੰਦੇ ਹਾਂ ਵੀ ਅਸੀਂ ਜਿਵੇਂ ਸਵਾਮੀਨਾਥ ਦੀ ਰਿਪੋਰਟ ਹੈ ਇਨ ਬਿਨ ਲਾਗੂ ਕਰ ਲੂ ਜਾਊਗੀ। ਮੈਂ ਦਰਸ਼ਕ ਜੀ ਤੁਹਾਨੂੰ ਇੱਕ ਹੋਰ ਰੋਚਕ ਗੱਲ ਦੱਸਣਾ ਚਾਹੁੰਦਾ ਵੀ 2004 ਤੋਂ ਲੈ ਕੇ 2014 ਤੱਕ ਸਾਡੀ ਜਿਹੜੀ ਕਾਂਗਰਸ ਸਰਕਾਰ ਸੀ ਨਾ ਉਹਦੇ ਵਿੱਚ MSP ਦੇ ਵਿੱਚ 126% ਵਾਧਾ ਹੋਇਆ ਸੀ ਜੀ। ਉਸੇ ਹਿਸਾਬ ਨਾਲ ਹੀ ਅੱਜ ਜੇ ਵਾਧਾ ਆਇਆ ਹੁੰਦਾ ਕਣਕ ਦਾ ਕਿ ਅੱਜ ਤਕਰੀਬਨ ਤੁਸੀਂ ਹਿਸਾਬ ਲਓ 3271 ਰੁਪਏ ਨੂੰ ਵਿਕਦੀ ਹੁੰਦੀ ਸੀ ਕਣਕ, ਜਿਹੜੀ ਕਿ 2275 ਨੂੰ ਮਿਲ ਰਹੀ ਹੈ। ਮਤਲਬ ਇਹਨਾਂ ਨੇ MSP ਜਿਹੜੀ ਉਹ ਵਧਾਈ ਨਹੀਂ। ਅੱਛਾ, ਹੁਣ ਤੁਸੀਂ ਬੀਮਾ ਫਸਲ ਦੀ ਗੱਲ ਕੀਤੀ ਆ,
देखो ये लीडर्स ने ना बयान बड़े बड़े दिंदे आ भी 2022 तक किसानों की आय दुगनी कर देंगे। दुगनी कितों बेचारे की होगी, उन्होंने तो जो लगता वह नहीं मिलता। किसान खुदकुशियां क्यों कर रहे हैं? कोई मतलब किसी जहर खान की, किसी फांसी से लटकते, किसी खुदकुशी करने का शौक आ? जो जी लागत है पूरी नहीं होने रही, करजे ना भरे पे आजे की मैं तुम गल दसदा है। देखो 2021 तक 2021 तक ना बीमा योजना के मुताबिक मैं नहीं कहता सरकार के आंकड़े आ बी 2761 करोड़ के क्लेम जो पेंडिंग पे आ फसल बीमा योजना के। यह 2761 के कैन पेंडिंग पे सरकार जाने वाली कौन दूगा? मतलब लीडर जो बड़े बड़े वे बयान जो जो दे जाते हैं, हम देश की एकता और अखंडता को खंडित नहीं होने देंगे, बयान दे देने ना। यह काम असल किसान ने कर विखाया, पिछली बार भी कर विखाया, हूँ भी कर विखाया। अब शाबाश है, मैं कहना पिंड वाले जो बेचारे लंगर पका के देने, जो पानी के टैंकर देने, जो अपने को सौण वास्ते थान देने, असल देश की एकता अखंडता जे कोई विखा है तो वह किसान है। ठीक है संतू साहब, एक चंगी गल है कि जिस तरीके सारी ही सियासी पार्टियां इस समय किसानों के नाल जुड़िया हुई ने, किसानों का समर्थन कर रही ने। ये दूजी गल ये भी है कि पंजाब के लोग भी इस समय किसानों के नाल खड़े ने, उन्हां दी हरेक तरह की देखभाल कर रहे हैं। बब्बी बादल जी, जिस तरीके दे नाल संधू साहब ने भी एक गल कही है कि असी इंडिया गठजोड़ जेकर सरकार आउंदी है तां इसे तरीके दे नाल जिहड़ी किसानां दीआं मंगां ने उन्हां नूं मन्निया जाऊगा, घट्टो घट समर्थन मुल जिहड़ा हैगा उस दे उस नूं कानूनी रूप दिता जाऊगा। देखो दर्शक जी, मैं कांग्रेस बारे तां कुछ कह नहीं सकदा, कारण की है कि इन्हां दी सरकार पहलां भी रही है ਤੇ ਉਦੋਂ ਵੀ ਇਹ ਮੰਨ ਸਕਦੇ ਸੀ ਸਵਾਮੀਨਾਥਨ ਦੀ ਰਿਪੋਰਟ। ਮੈਂ ਇਹ ਗੱਲ ਕਰਦੀ ਨਹੀਂ ਚਾਹੁੰਦਾ ਅੱਜ, ਕਿਉਂ ਕਰਕੇ ਇੱਕ ਬਹੁਤ ਸੋਹਣਾ ਏਕਾ ਬਣਿਆ ਹੋਇਆ ਸਾਰੀਆਂ ਪਾਰਟੀਆਂ ਦਾ। ਲੇਕਿਨ ਮੈਂ ਇੰਨਾ ਜ਼ਰੂਰ ਤੁਹਾਨੂੰ ਯਕੀਨ ਦਿਵਾਉਣਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਨਾਂ ਨੇ ਕਿਸਾਨਾਂ ਦਾ ਸਾਥ ਪਹਿਲਾਂ ਵੀ ਦਿੱਤਾ ਸੀ, ਅੱਜ ਵੀ ਅਸੀਂ ਆਪਣੇ ਕਿਸਾਨਾਂ ਨਾਲ ਖੜੇ ਹੈ। ਤੁਹਾਨੂੰ ਪਤਾ ਹੋਣਾ ਇਹਨਾਂ ਨੇ ਅੱਜ ਫੇਰ ਇੱਕ केजरीवाल सरकार नूं कहा सी कि जेलां नोटिफाई स्टेडियम तो करवा दिता जावे कि असी स्टेडियम दे विच किसानां नूं कैदी बना के रख सकीए, जिहड़ा कि आम आदमी दी सरकार ने बिल्कुल नामंजूर कर दिती है। गल मैं ये भी कहना तुहानूं कि मोदी जी नूं इस टाइम सूझबूझ तो कम लेना चाहिए, मतलब विशाल हिरदा दिखाना चाहिए। किसानां दा बहुत वड्डा योगदान है, खास करके पंजाब दे किसानां दा। और अज जिस तरह नाल ओह बार्डर हरियाणे दे बार्डर ते किसानां नूं जलील कीता जा रहा है, तशद्दद कीती जा रही है, यह सारे पंजाबियां दे ही नहीं, मैं तां समझदा जिवें तुसीं कहा सारे देश दे किरती परिवारां दे मन ते छाप छड्डी जाऊगी कि साडी ही सरकार, साडे ही नौजवानां जिहड़े पुलिस च भर्ती हुए है उन्होंने ट्रेनिंग तो दिती सी देश के दुश्मनों नाल लड़न दी, ते अज देश दा ढिड भरन वाले किसानां दे उत्ते तुसी अथरू गैस मार रहे हो, तुसी प्लास्टिक दीआं गोलियां चला रहे हो, ते किहो जिहा तुसी सुनेहा दे रहे हो देश दे लोकां नूं कि असी किसानां दीआं किहड़ियां मंगां नजायज़ ने? मैनूं इक वी मंग दसो इन्हां ने जिहड़ी ना मन्नी होवे। जदों दिल्ली किसानी मोर्चा संपूर्ण होया सी, हर एक मंग इन्हां ने मन्नी सी, इन्हां ने कहा सी MSP दे कानून बनावांगे, इन्हां ने कहा सी कि केस वापस लवांगे, अज नवी गल केड़ी होगी? सो इस करके मैं महसूस करदा है भाजपा दे सिर ते राज भाग दा गरूर बोल रहा है, ये अपने आप नूं देश तो वड्डा समझन लग गए है। और मैं ये बेनती करूंगा, अत दा ते खुदा दा वैर हुंदा है, और कदे भी हाँ। बब्बी बादल जी ने कहा है कि भारतीय जनता पार्टी नूं बहुत ज्यादा गरूर हो चुका है, ते इहदा कारण यही है कि पिछले समय दौरान काफी जिहड़ा इहदा भारतीय जनता पार्टी का एजेंडा सीगा वह बारी बारी एक एक करके उन्होंने लागू करता। उन्होंने यही लग रहा है कि असी पूरे हिंदुस्तान दे विच इस समय छा गया। मठाड़ू साहब, थोनू की लग रहा है? दर्शक जी, जिहड़ी गल बाकी बुलारे ने कही कि यह कुछ नवीआं गल्लां नहीं है, नवीआं मंगां नहीं है किसान वीरां दीआं। जदों पिछले वारी धरना लग्गिया सी उत्थे प्रोटेस्ट हो रहा सी दिल्ली, तां यह मंगां मन्नियां गईआं सी उदों सारीआं,
हो सकता एक अद्धी मंग का कोई हो झगड़ा जी उस वे ना मनी गई होते विचार किया तो उस वे मंगा मनिया गई सी वह मंगा लागू करना चाहिए साड़ी तुहाडे राही भी अपील है ते असी वैसे भी साड़ी पार्टी वालों भी अपील की गई है प्रेस कॉन्फ्रेंस करके कि जिहड़ियां मंगां नूं तुसीं ऑलरेडी मन चुके हो उस वेले कह चुके हो कि ये तुहाडियां मन लईआं उहनां नूं लागू क्यों नहीं किया जाता सब तो पहला तां उहनूं लागू किया जाए। दूजी गल मेरी बेनती है बब्बी बादल जी नूं अपने पंजाब दे विच आम आदमी पार्टी की सरकार है वैसे मैनूं कहना नहीं सी चाहीदा अज चार जिलों के इंटरनेट ठप्प है और सिंघू बार्डर के उरले पासे जिथे पंजाब की हदूद है और अपना एस एस पी जिहड़ा हैगा वरुण शर्मा उत्थे मौजूद है उस वेले उत्थे उन्हां दे उपर जिहड़े गोले पंजाब की धरती के उपर बैठे किसानों के उपर गोले दागे जा रहे हैं पंजाब की धरती से बैठे हुए लोगों के उपर किसानों के उपर हमला किया जा रहा है ते मानयोग मुख्यमंत्री साहब का एक शब्द नहीं आया उन्होंने विरोध करना चाहिए डट के हरियाणे की जिहड़ी भारतीय जनता पार्टी की सरकार है उन्होंने हदायत करनी चाहिए आ कि भाई खबरदार जे साडे पंजाब की हदूद दे विच तुसीं कोई इस तरह की एक्टिविटी की बल्कि होनी तो उधर भी नहीं चाहिए क्योंकि किसान केड़ा कोई कोड़ा कोई आतंकवादी ने यह केड़ा कोई टैंक तोपा गोले लेके जा रहे हैं सो यह एक अपनी मंगा लैन वास्ते सिविल प्रोटेस्ट कर जिन्होंने रोकया जा बब्बी बादल जी तो इस गल का जवाब पूछ लेते हैं। बब्बी बादल जी जिवें हरियाणा सरकार वालों गोले छड़े जा रहे हैं तो पंजाब की हदूद के विच डिग रहे हैं तो आम आदमी पार्टी को इसका विरोध करना चाहिए है। बिल्कुल देखो असी इहदा विरोध कर रहे हैं और इहदे खिलाफ खड़े हैं लेकिन मैं सिर्फ ये थोनू दसना चाहना है कि देखो दर्शक जी केंद्र की जिहड़ी सरकार है ना उहनू आपदी पॉलिसी बदलन की लोड़ है। हरियाणे की जिहड़ा बार्डर है साडे वल्लों तां कोई रोक नहीं पुलिस ने किसे किसान आगू नूं नहीं रोकिया किसे किसान नूं नहीं रोकिया साडे वल्लों किसानां दी पूरी कोऑपरेशन कीती जा रही है लेकिन भाजपा की जिहड़ी सरकार है हरियाणे की ते केंद्र की वह ये निर्दयीपुना दिखा रही है। हुण देखो बादल साहब अखीर दे विच आपां सेखो साहब की टिप्पणी लै लईए सेखो साहब यह अंदोलन तां चल रहा ठीक है भारतीय जनता पार्टी जिस तरीके दे नाल इन्हें अपना हिंदुत्व का एजेंडा सीगा उस नूं पूरी तरीके दे नाल लागू करन दीआं तैयारियां कीतीआं होईआं जां लागू हो भी गए पर जिहड़ा किसान है इस समय टकराव की स्थिति दे विच आ गया जे इह संघर्ष अगे वध जांदा है भारतीय जनता पार्टी इह किसानां दीआं मंगां नहीं मनदी ते इह अंदोलन पहला वांगू चलदा जांदा है तां आउण वाली लोकसभा दीआं चोणां दे उत्ते किस तरह दा असर होऊगा। हिंदुत्व काम नहीं कर रहा जो हिंदुत्व काम करता हों तो नीतीश को तोड़न की लोड़ नहीं सी हिंदुत्व काम करता हों तो जयंत को नाल लैन की लोड़ नहीं सी जिहड़ा मंदिर वाला काम से वह तो होर हो गया कभी भी जे हिंदुत्व ने काम करना हों 92 दे विच इन्होंने उदो मस्जिद टुटी सी उदो काम करना चाहिए सीगा वो काम नहीं कर रहा इसे करके तेलंगाना दे विच जिहड़ा सारा तुहाडी राजनीति हैगी अपना भारत रत्न देण दी वो इहदे विचों काम नहीं कर रही। बीजेपी नूं भी पता हैगा कि किसान एक बहुत वड्डी वोट बैंक हैगी आ और पिछले समय दे विच किसान नूं 2019 दे विच 14 दे विच 19 दे विच भी कांग्रेस नूं ज्यादियां वोटां पईआं सीगियां क्योंकि किसान वंडिया सीगा जिहड़ा पिछले समय दे विच संघर्ष होया वा उहने किसानां नूं यूनीफाई कीता। तुसीं देखो इह तों पंजाब तों गए सी 600 ऑर्गेनाइजेशन हैगियां दर्शक जी जिहड़ियां क्योंकि साढ़े 18 स्टेटां हैगियां वा उहदे विच भी वक्खरियां वक्खरियां जथेबंदियां हैगियां वक्खरियां वक्खरियां क्रॉप्स हैगियां साडियां वक्खरियां वक्खरियां पार्टियां दे जथेबंदियां हैगियां दूसरियां है उन्हें सारे नूं यूनीफाई कीता उन्हें सारे नूं इकट्ठियां कीता थल्लों लै के तमिलनाडु तों केरला तों लै के नॉर्थ ईस्ट तों लै के ते वैस्ट तों लै के ते नॉर्थ वाले पासे सारे इह जथेबंदियां इकट्ठियां होईआं। मैं एक गल तुहाडे नाल शेयर करनी चाहुंदा कि जिहड़ा इह वर्ड आया सीगा नॉन पोलिटिकल इह कदों आया इह नॉन पोलिटिकल उदों वर्ड आया जदों इक सफल संघर्ष होया वा जिहदे विच सरकार नूं तीन कानून वापस लैण लई फोर्स कीता गया इह सब तों पहलों वैस्टर्न यूपी शुरू होया मुजफ्फरनगर के मेठ के बागपत के बिजनौर के मेरा जिला जी खेतीबाड़ी साड़ी बिजनौर के उत्थे ये जरा खास करके जी तकड़ी एक हिंदुआ की मुसलमान की जी जाटा की एक किसान की जथेबंदी बन रही थी वो एक जथेबंदी निकली नॉन पोलिटिकल आ राजनैतिक वर्ड मेरे लिए वो कोई वर्ड जरा रिस्पैक्टेबल नहीं है कोई व्यक्ति आ राजनीतिक नहीं है कोई व्यक्ति नॉन पोलिटिकल नहीं है हर व्यक्ति पोलिटिकल है तुम कहीं सपोर्ट कर दोलिटिकल आ नहीं सपोर्ट करते पोलिटिकल आ मुद्दा बढ़ रहा
मुद्दा दिनों दिनों वध रहा, किसानों की हालत कमजोर हो रही है। तुसी देखो जिहड़े होर किसानी दे उत्ते डिपेंडेंट लोग आ उन्हां दी हालत कमजोर हो रही है। धर्म नूं एक हद तक यूज किया जाता। 2019 दे विच वी अनफॉर्चुनेटली जे पुलवामा दा वह ना होया हुंदा हादसा ते बीजेपी जिहड़ी सी वह 200 तो थले डिगदी सीगी। हुण भी इस वेले जिहड़ा मेरी थोड़ी बहुत समझ हैगी आ जां मेरा ज्ञान हैगा, मैनूं लगदा कि बीजेपी सीरीयस क्राइसिस दे विच हैगा, सीरीयस चैलेंज दे विच हैगा। जिहड़ी इहदी डिवीजन दी सीगी हरियाणे ते पंजाब दे विच, उह खत्म हो गई। हरियाणा ते वैस्ट यूपी दे किसानां दे विच खत्म हो गई। किसान एक क्लास कैटेगरी बन के वह अमर्ज हुई है। अनफॉर्चुनेट पार्ट हुण मैं कहण लगा वा कि जिहड़ियां भी ताकतां आउंदियां है, जिहड़ियां खास करके राज करन वालियां धिरां वा, उन्होंने भी जो ताकत दे विच आईआ उन्होंने भी कारपोरेट का इंट्रस्ट ही सर्व किया। उन्होंने भी जिहड़े आले दुआले जिहड़े लोग सीगे वह कारपोरेट तरीके दे नाल आए आ। मैं एक अपने छोटे वीर बब्बी नूं सलाह देना चाहुंदा, शायद गुस्सा कर लूँ तो कोई बहुता फर्क नहीं पैंदा। तुहानू टोटल किसानों के 44% लोगों ने वोट पाई सी, जो तुहाडे कोल डाटा होना। छोटे किसान जिहड़े सीगे 80% ऑफ द टोटल समाल ते मार्जिन फार्म ने तुहानू वोट पाई सी। जदों राज्यसभा दे विच बंदे भेजणे सीगे तुहानू कोई भी पंजाब दा किसान जां किसान हमायती जां किसान दा सेंटस तुहाडी पार्टी नूं उह नज़र नहीं आया। उत्थे कारपोरेट लोक ही नज़र आ गए। हुण किसान जिहड़ा हैगा उहनूं थोड़ी समझ आ गई, उहनूं लगा भाई असीं वोटां दिंदे आ, असीं नाल चलदे। इह सारियां पार्टियां दा तुहाडे ते मैं इस करके नहीं करिया, कांग्रेस भी इदां करदी रही, अकाली दल भी इदां करदा रहा, होर सारियां पार्टियां इदां करदियां रहियां। पर हुण इह लगदा कि जिहड़ा पोलिटिकल कॉन्शियसनैस दा लैवल हैगा, जां खास करके जो छोटी किसानी अगे जा रही है, वड्डा जिमीदार नहीं जा रहा क्योंकि उहदे होर इंट्रस्ट हैगे आ। इहदी मोबिलाइजेशन जिहड़ी आ, जिहड़ी उहदे एस के एम निकली सीगी जां जिहड़े एस के एम चों जिहड़ी नॉन पोलिटिकल सीगी, उह मेरी समझ च नहीं आउंदी वी नॉन। इसे करके तुसीं देखो वी वर्टिकल डिवीजन नहीं होई। कुछ जथेबंदियां ने यह फैसला ले लिया, किसी ने 16 ले लिया, किसी ने 26 ले लिया, किसी ने 24 ले लिया। अल्टीमेटली हुंदा की आ कि सरकारां दीआं चालां फिर वो कामयाब हो जांदियां। जिस मुद्दे ते असीं इत्थे बहस कर ली बैठे हाँ वह मुद्दे का परपज जिहड़ा वह हल नहीं हुंदा। पर दो तरीके नाल काम होया, जां तां उपरले बहुत इमानदार होण जिहड़े रूलर्स हैगे आ, जां थल्ल्यों प्रैशर होवे। हुण इह हैगा वा कि किसान जथेबंदियां दे उत्ते भी थल्ल्यों प्रैशर हैगा। ਉਹ ਇਹ ਨਹੀਂ ਦੇਖਦੇ ਵੀ ਅਸੀਂ ਏ ਜਥੇਬੰਦੀ ਚ ਆ, ਬੀ ਜਥੇਬੰਦੀ ਚ ਆ, ਸੀ ਜਥੇਬੰਦੀ ਚ ਆ, ਕੁਝ ਹੋਊਗਾ। ਜਿਸ ਤਰੀਕੇ ਦੀ ਗਰਾਊਂਡ ਸਵੈਲਿੰਗ ਸਪੋਰਟ ਇਸ ਦੋ ਜਥੇਬੰਦੀਆਂ ਨੂੰ ਖਾਸ ਕਰਕੇ, ਜਾਂ ਯੂਪੀ ਦੇ ਵਿੱਚ ਤੇ 2-3 ਦਿਨ ਪਹਿਲਾਂ ਹੀ ਉੱਥੇ ਪਹੁੰਚ ਗਏ ਸੀ ਉਹ ਲੋਕ, ਉਹਨਾਂ ਨੇ ਇਹ ਭੁੱਲ ਗਏ ਵੀ ਇਹ ਨੌਨ ਪੋਲੀਟੀਕਲ ਆ ਜਾਂ ਆਹ ਪੋਲੀਟੀਕਲ ਆ। ਸਾਡੇ ਇੰਟਰਸਟ ਜਿਹੜੇ ਆ ਉਹ ਸੁਪਰੀਮ ਆ, ਔਰ ਉਹਨਾਂ ਨੂੰ ਪਤਾ ਕਿ ਇਕੱਠੇ ਹੋ ਕੇ ਅਸੀਂ ਆਪਣਾ ਇੰਟਰਸਟ ਨੂੰ ਪ੍ਰੋਟੈਕਟ ਕਰ ਸਕਦੇ ਹਾਂ, ਸਰਕਾਰ ਨੂੰ ਫੋਰਸ ਕਰ ਸਕਦੇ ਹਾਂ। ਠੀਕ ਹੈ, ਸੇਖੋ ਸਾਹਿਬ ਨੇ काफ़ी विस्थारपक पूर्वक गल दसी है, तो ये यह भी है कि उन्होंने एक गल कही है जिथे इस समय भारतीय जनता पार्टी वड्डे संकट दे विच है, तो किसान दे सरगर्म होना किसान दे अंदोलन दे कारण यह जड़ी भारतीय जनता पार्टी का संकट होर भी ज्यादा डूंगा हो सकता है। तो ये किसान आम लोग जिहड़े हैगे एकजुट हो के इस समय किसान जथेबंदियां दे नाल जुड़े हुए ने, ते चंगी गल यह हुंदी कि सारी किसान जथेबंदियां एकजुट हो के अपने संघर्ष नूं तेज़ करदियां, तां इहदे नाल केंद्र दे उत्ते होर ज्यादा दबाव पैणा सीगा। पर यह है कि असीं चाहुंदे आ इह टकराव खत्म होना चाहीदा, केंद्र सरकार नूं इह गल समझ लैणी चाहीदी है आउण वाले समय दे विच किसानां दा मुद्दा भारतीय जनता पार्टी दे उत्ते भारी पै सकदा है, क्योंकि यह असीं पहला भी देख चुके हैं भारतीय जनता पार्टी नूं अपने 3 कानून वापस भी लेने पै सीगे। सिखो साहब, संधु साहब, पब्बी बादल जी, मठाड़ू साहब ते रुपाणा साहब, तुसीं अपने अपने विचार रखे, तुहाडा बहुत बहुत धन्नवाद, ते साडे दर्शकां दा भी बहुत बहुत धन्नवाद जिहड़े इस चर्चा दे विच शामिल होए। कल नूं किसे होर मुद्दे दे नाल तुहाडे रूबरू होवांगे, उदों तक मैनूं दिओ आग्या, सति श्री अकाल। चर्चा